या डॉक्टर पवन जी, मैं मेरे बहुत प्यारे मित्र डॉक्टर पवन टिब्बा जी, ते आज दे जिस वर्कशॉप दे विच मैनू अपने विचार सांझे करन दा मौका दिता गया, इहदे ऑर्गेनाइजर टीम ते इस वर्कशॉप विच हिस्सा लै रहे बहुत प्यारे ते सूझवान अध्यापक साथियों, सब तो पहला मैं डॉक्टर पवन जी बारे कुछ गल करनी चाहूंगा कि डॉक्टर पवन जी जेड़े आ उसे पंजाबी विभाग दे विच खोज विद्यार्थी ते विद्यार्थी रहे जिस विभाग विच मैं हुण पढ़ा रहा, ते उस समय बहुत सिरकड बहुत सरकरदा खोजार्थी सीगे, ते मैनूं बड़ी खुशी है कि वो CIIL वर्गे एक जिहड़ा बहुत म्यारी भाषा दे खेत्र विच काम करन वाली संस्था च हुण सेवा निभा रहे है। अज दा जिहड़ा मेरा विशा है वो जो मैनूं अज इस वर्कशॉप दे प्रबंधकां वल्लों दिता गया वो विशा है बेसिक लिंग्विस्टिक स्किल्स। और मैनूं इह भी दस्सिया गया कि इस वर्कशॉप दे विच जिहड़ा हिस्सा लै रहे अध्यापक साथी ने वो पंजाबी दे अध्यापक हन। सो मैं इस टॉपिक बारे जदों गल करांगा तां पंजाबी दे संदर्भ दे विच गल करूंगा, क्योंकि जिहड़ा ये टॉपिक है ये अपने आप च एक जनरल टॉपिक है, इहदा संबंध भाषा दे अध्यापन नाल आ, भाषा नूं सिखण दे नाल आ, ते भाषा दे सिक्ष्या शास्त्र नाल आ। इहदा संबंध इह पैडागोजी ऑफ ए पर्टिकुलर लैंग्वेज नाल नहीं है, यानी कि इह किसे एक खास भाषा नाल बुनियादी तौर ते इहदा संबंध नहीं है, इहदा संबंध भाषा दे नाल है। और इस करके जदों असीं बेसिक लिंग्विस्टिक स्किल्स दी गल करदे हां, जिहड़ियां बुनियादी भाषाई कुशलतावां ने उहनां दी गल करदे हां, तां इहदा संबंध इहनां नूं किसे वी भाषा दे प्रसंग दे विच जिहड़ा इन्हां बारे चर्चा की जा सकती है। सो पर मैं पंजाबी नूं केंद्र च रख के ते इहदे बारे गल करांगा। सो जदों असीं स्किल्स ऑफ लैंग्वेज जां लैंग्वेज स्किल्स दी गल करदे हां, तां साडे सामने जिहड़े भाषा दे रूप आउंदे आ उहदे विच उहदे जिहड़े वख-वख रूप ने, उहदे कॉन्टेक्स्ट दे विच जिहड़ी साडियां मेरी आवाज ठीक आ रही है जी? मेरे एक मैनूं मैसेज विच आया आ कि रही है सर, आपकी आवाज आ रही है। जी, ओके, राइट। सो मैं गल कर रहा सी कि जदों असी बेसिक लिंग्विस्टिक स्किल्स दी गल करनी है तां सानूं अपने सामने जिहड़े भाषा दे वख-वख रूप ने उहनां नूं ध्यान च रखना पवेगा, क्योंकि जदों असी भाषा नूं पढ़ाउणा है जां विद्यार्थी ने भाषा नूं सीखना है, तां जिहड़े भाषा दे विभिन्न धरातल ने उहनां दे प्रसंग दे विच इहदा थोड़ा बहुता फर्क जिहड़ा उह नजर आएगा। जिवें जे असी इहनूं बेसिक लिंग्विस्टिक स्किल्स दी गल मां बोली दे संदर्भ च करनी होवे, मदर टंग दे संदर्भ च करनी होवे, तां उत्थे इह थोड़ी जी वक्खरी तर्हां नाले दी गल होएगी। इही गल जे असी जिहड़ी सैकंड लैंग्वेज आ, कोई दूजी भाषा जदों सीखणी आ अपनी मां बोली तों बिना, उहदे संदर्भ च करनी होवे तां उत्थे इहदी गल थोड़ी वक्खरी तरह नाल होएगी। हुण जिवें जिहड़ी मां बोली आ, जिहड़ी मदर टंग है जां पहली भाषा है, उह बच्चा जदों सिखदा है तां उह बड़ी इंटरस्टिंग गल इह है कि उहदे लई उहनूं कोई फॉर्मल ट्रेनिंग दी लोड़ नहीं हुंदी। उह बच्चा जिस भाषाई समाज च जन्म लैंदा, उह जदों बच्चा 3-4 साल दा हुंदा उदों तक उह मुकम्मल भाषा जिहड़ी आ उह सिख लैंदा, ते बड़े जटिल वाक जिहड़े आ पहला भावें सिंपल वाक बनाउंदा, पर जिहड़ा 4 साल दा बच्चा है उह बड़े कंपलैक्स सेंटेंस वी जिहड़े उह बनाउण लग जांदा है, और उह भाषा बड़ी सुते सिद्ध बड़े सहज रूप च ही लर्न कर लैंदा। ते जदों उह भाषा सिखदा है उस तों भी इंटरस्टिंग गल इह है कि उह भाषा दी ग्रामर दे बारे कॉन्शियस पद्धर ते अवेयर नहीं हुंदा, हालांकि उहदी भाषा जिहड़ी ग्रामेटिकली करैक्ट हुंदी है, पर
ਜੇ ਤੁਸੀਂ ਉਹਨੂੰ ਪੁੱਛੋ ਭਾਸ਼ਾ ਦੇ ਗ੍ਰਾਮਰ ਬਾਰੇ ਤੇ ਉਹਨੂੰ ਹੀ ਕੈਨ ਨਾਟ ਐਕਸਪਲੇਨ ਦਾ ਗ੍ਰਾਮਰ ਆਫ ਲੈਂਗੁਏਜ। ਉਹ ਭਾਸ਼ਾ ਦੇ ਗ੍ਰਾਮਰ ਨੂੰ ਵੀ ਬੜੇ ਕਹਿ ਲਓ ਸਪੋਂਟੇਨੀਅਸਲੀ ਬੜੇ ਸਹਿਜ ਰੂਪ ਦੇ ਵਿੱਚ ਉਹਨੇ ਗ੍ਰਹਿਣ ਕੀਤਾ ਹੁੰਦਾ। ਜਦੋਂ ਕਿ ਉਹ ਫਿਰ ਸੈਕੰਡ ਲੈਂਗੁਏਜ ਸਿੱਖਦਾ, ਜਿਹਦੀ ਕੋਈ ਫਾਰਮਲ ਟ੍ਰੇਨਿੰਗ ਅਸੀਂ ਕੋਈ ਰਸਮੀ ਸਿੱਖਿਆ ਦੇਣੀ ਹੁੰਦੀ ਸਕੂਲ ਦੇ ਵਿੱਚ, ਤਾਂ ਉੱਥੇ ਫਿਰ ਭਾਸ਼ਾ ਨੂੰ ਸਿੱਖਣ ਦੀ ਪ੍ਰਕਿਰਿਆ ਜਿਹੜੀ ਆ ਉਹ ਬਿਲਕੁਲ ਡਿਫਰੈਂਟ ਹੋ ਜਾਂਦੀ। ਉੱਥੇ ਜਿਹੜੀਆਂ ਲਿੰਗੁਇਸਟਿਕ ਸਕਿੱਲਸ ਗ੍ਰਹਿਣ ਕਰਨੀ ਆ ਉਹਨੇ, ਉਹਦੀ ਦਿਸ਼ਾ ਜਿਹੜੀ ਆ ਉਹ ਵੱਖਰੀ ਹੁੰਦੀ। ਔਰ ਇੱਥੇ ਜਿਹੜੀ ਦੂਜੀ ਭਾਸ਼ਾ ਦੀ ਗੱਲ ਵੀ ਆ, ਉਹ ਵੀ ਮੈਂ ਥੋੜੀ ਜਿਹੀ ਉਹਦੇ ਬਾਰੇ ਵੀ ਚਰਚਾ ਕਰਨੀ ਚਾਹੂੰਗਾ ਕਿ ਜਿਹੜੇ ਦੋ ਭਾਸ਼ੀ ਸਮਾਜ ਹੁੰਦੇ ਆ ਉਹਨਾਂ ਦੇ ਵਿੱਚ ਜਿਹੜੀ ਦੂਜੀ ਭਾਸ਼ਾ ਹੁੰਦੀ ਆ ਉਹਦੀ ਸਥਿਤੀ ਹੋਰ ਹੁੰਦੀ ਆ, ਪਰ ਉਹਦੇ ਮੁਕਾਬਲੇ ਜਦੋਂ ਅਸੀਂ ਕੋਈ ਵਿਦੇਸ਼ੀ ਭਾਸ਼ਾ ਜਿਹੜੀ ਆ ਜਿਹੜੀ ਕਿ ਉਸ ਸਮਾਜ ਦਾ ਹਿੱਸਾ ਨਾ ਹੋਵੇ ਉਹਨੂੰ ਸਿੱਖਣਾ ਹੋਵੇ, ਉੱਥੇ ਵੀ ਥੋੜਾ ਜਿਹਾ ਜਿਹੜੀਆਂ ਲਿੰਗੁਇਸਟਿਕ ਸਕਿੱਲਸ ਨੇ ਉਹਨਾਂ ਨੂੰ ਗ੍ਰਹਿਣ ਕਰਨ ਦੇ ਵਿੱਚ ਇੱਕ ਵੱਖਰਾ ਕਹਿ ਲਓ ਵੱਖਰਤਾ ਥੋੜੀ ਨਜ਼ਰ ਆਏਗੀ। ਜਿਵੇਂ ਤੁਸੀਂ ਇਉਂ ਸਮਝੋ ਕਿ ਜਿਵੇਂ ਪੰਜਾਬੀ ਸਮਾਜ ਆ, ਹੁਣ ਇਹਦੇ ਵਿੱਚ ਪੰਜਾਬ ਦੇ ਵਿੱਚ ਜਿਹੜੇ ਇਸ ਵੇਲੇ ਪ੍ਰਵਾਸੀ ਮਜ਼ਦੂਰ ਆਏ ਉਹ ਆਪਣੇ ਘਰਾਂ ਦੇ ਵਿੱਚ ਆਪਣੀ ਮਾਂ ਬੋਲੀ ਬੋਲਣਗੇ, ਚਾਹੇ ਉਹ ਭੋਜਪੁਰੀ ਬੋਲਣ, ਚਾਹੇ ਮੈਥਲੀ ਬੋਲਣ, ਕੋਈ ਬਿਹਾਰ ਤੋਂ ਆਇਆ, ਕੋਈ ਯੂਪੀ ਤੋਂ ਆਇਆ, ਤੇ ਪਰ ਜਦੋਂ ਉਹ ਬਾਜ਼ਾਰ ਦੇ ਵਿੱਚ ਆ ਕੇ ਆਪਣਾ ਕੰਮ ਕਰਦੇ ਆ ਇੱਥੇ ਉਹ ਪੰਜਾਬੀ 'ਚ ਗੱਲ ਕਰਦੇ। ਖਾਸ ਤੌਰ ਤੇ ਉਹਨਾਂ ਦੇ ਬੱਚੇ, ਜਿਹੜੀ ਨਵੀਂ ਜਨਰੇਸ਼ਨ ਪ੍ਰਵਾਸੀ ਮਜ਼ਦੂਰਾਂ ਦੀ ਪੰਜਾਬ ਦੇ ਵਿੱਚ ਪੈਦਾ ਹੋਈ, ਉਹ ਆਪਣੇ ਘਰ ਦੇ ਵਿੱਚ ਆਪਣੀ ਮਾਂ ਬੋਲੀ ਸਿੱਖਣਗੇ, ਪਰ ਜਦੋਂ ਉਹ ਬਾਹਰ ਸਕੂਲ 'ਚ ਪੜ੍ਹਨ ਜਾਂਦੇ ਆ, ਜਦੋਂ ਪੰਜਾਬੀ ਸਮਾਜ 'ਚ ਵਿਚਰਦੇ, ਤਾਂ ਉੱਥੇ ਉਹ ਫਿਰ ਉਹ ਸੈਕੰਡ ਲੈਂਗੁਏਜ ਵਜੋਂ ਪੰਜਾਬੀ ਸਿੱਖ ਜਾਂਦੇ। ਔਰ ਉਹ ਲੈਂਗੁਏਜ ਉਂਝ ਹੀ ਸਿੱਖਦੇ ਆ ਜਿਵੇਂ ਉਹਨਾਂ ਨੇ ਮਾਂ ਬੋਲੀ ਸਿੱਖੀ ਹੁੰਦੀ ਆ, ਉਹਦੀ ਕੋਈ ਫਾਰਮਲ ਟ੍ਰੇਨਿੰਗ ਦੀ ਵੀ ਉਹਨਾਂ ਨੂੰ ਲੋੜ ਨਹੀਂ ਪੈਂਦੀ, ਜਿਵੇਂ ਸਾਡੇ ਬੱਚੇ ਹਿੰਦੀ ਸਿੱਖ ਜਾਂਦੇ ਆ, ਪੰਜਾਬੀਆਂ ਦੇ ਬੱਚੇ। ਹੁਣ ਸਾਡੇ ਬੱਚੇ ਹਿੰਦੀ ਬਹੁਤ ਈਜ਼ੀਲੀ ਸਿੱਖ ਜਾਂਦੇ ਆ, ਪਰ ਅੰਗਰੇਜ਼ੀ ਜਿਹੜੀ ਆ ਉਹ ਉਹਨਾਂ ਨੂੰ ਸਿੱਖਣ 'ਚ ਕਾਫੀ ਪ੍ਰੋਬਲਮ ਆਉਂਦੀ ਹੈ। ਹੁਣ ਹਿੰਦੀ ਤੇ ਅੰਗਰੇਜ਼ੀ ਦਾ ਜਿਹੜਾ ਫਰਕ, ਮੈਂ ਉਹੀ ਦੋ ਭਾਸ਼ੀ ਸਮਾਜ ਦੀ ਗੱਲ ਕਰਨ ਲੱਗਾ ਕਿ ਪੰਜਾਬੀ ਸਮਾਜ ਦਾ ਬੱਚਾ ਪੰਜਾਬੀ ਜਿਹੜੀ ਆ ਐਜ਼ ਏ ਚਾਈਲਡ ਬੜੀ ਈਜ਼ੀਲੀ ਗ੍ਰਹਿਣ ਕਰਨੀ ਉਹਨੇ ਮਾਂ ਬੋਲੀ ਦੇ ਤੌਰ ਤੇ, ਉਹ ਤੇ ਸਿੱਖ ਲਈ ਉਹਨੇ ਬਚਪਨ ਦੇ ਵਿੱਚ, ਪਰ ਜਦੋਂ ਉਹਨੇ ਹਿੰਦੀ ਸਿੱਖਣੀ ਆ, ਹਿੰਦੀ ਦੀ ਜਿਹੜੀ ਲਿਸਨਿੰਗ ਤੇ ਸਪੀਕਿੰਗ, ਮੈਂ ਉਹਦੀ ਅਜੇ ਰੀਡਿੰਗ ਤੇ ਰਾਈਟਿੰਗ ਦੀ ਗੱਲ ਨਹੀਂ ਕਰ ਰਿਹਾ, ਕਿਉਂਕਿ ਜਿਹੜੀਆਂ ਬੇਸਿਕ ਲਿੰਗੁਇਸਟਿਕ ਸਕਿੱਲਸ ਨੇ ਉਹ ਚਾਰ ਮੰਨੀਆਂ ਜਾਂਦੀਆਂ, ਲਿਸਨਿੰਗ, ਸਪੀਕਿੰਗ, ਰੀਡਿੰਗ ਤੇ ਰਾਈਟਿੰਗ, ਸੁਣਨਾ, ਬੋਲਣਾ, ਲਿਖਣਾ ਤੇ ਪੜ੍ਹਨਾ ਤੇ ਲਿਖਣਾ। ਹੁਣ ਜਿਹੜੀ ਬੋਲਣੀ ਆ ਤੇ ਸੁਣਨਾ, ਇਹ ਸੁੱਤੇ ਸਿੱਧੀ ਹੈ ਪੰਜਾਬੀ ਬੱਚੇ ਲਈ ਪੰਜਾਬੀ, ਪਰ ਉਹਨੂੰ ਪੰਜਾਬੀ ਦੀ ਔਰਥੋਗ੍ਰਾਫੀ ਸਿੱਖਣੀ ਪੈਂਦੀ, ਪੰਜਾਬੀ ਪੜ੍ਹਨੀ ਤੇ ਲਿਖਣੀ ਇਹਦੀ ਫਾਰਮਲ ਟ੍ਰੇਨਿੰਗ ਉਹ ਗ੍ਰਹਿਣ ਕਰਦਾ। ਇਸੇ ਤਰ੍ਹਾਂ ਜਿਹੜੀ ਹਿੰਦੀ ਆ, ਸਾਡੇ ਬੱਚੇ ਜਿਹੜੇ ਹਿੰਦੀ ਬੜੀ ਈਜ਼ੀਲੀ ਸਿੱਖ ਜਾਂਦੇ ਆ, ਉਹ ਕਿਉਂ ਸਿੱਖ ਜਾਂਦੇ ਆ? ਕਿਉਂਕਿ ਜਦੋਂ ਅਸੀਂ ਸਾਡੇ ਬੱਚੇ ਥੋੜਾ ਜਿਹਾ ਗਰੋ ਕਰਕੇ ਸਮਾਜ 'ਚ ਵਿਚਰਨਾ ਸ਼ੁਰੂ ਕਰਦੇ ਆ, ਤਾਂ ਜਿਹੜਾ ਹਿੰਦੀ ਸਿਨੇਮਾ ਆ ਉਹ ਬਹੁਤ ਪਾਪੂਲਰ ਆ ਸਾਡੇ ਦੇਸ਼ ਦੇ ਵਿੱਚ, ਤਾਂ ਹਿੰਦੀ ਫਿਲਮਾਂ ਦੇਖਦੇ ਆ। ਖਾਸ ਤੌਰ 'ਤੇ ਜਿਹੜੇ ਛੋਟੇ ਬੱਚੇ ਆ, ਜਿੰਨੀਆਂ ਐਨੀਮੇਸ਼ਨ ਮੂਵੀਜ਼, ਜਿੰਨੀਆਂ ਕਾਰਟੂਨ ਫਿਲਮਸ ਚੱਲਦੀਆਂ, ਉਹ ਸਾਰੀਆਂ ਹੀ 99% ਹਿੰਦੀ 'ਚ ਹੁੰਦੀਆਂ। ਸਾਡੇ ਬੱਚੇ ਕਾਰਟੂਨ ਇੰਗਲਿਸ਼ 'ਚ ਨਹੀਂ ਦੇਖਣਾ ਪਸੰਦ ਕਰਦੇ, ਉਹ ਹਿੰਦੀ 'ਚ ਦੇਖਣਾ ਪਸੰਦ ਕਰਦੇ, ਤੇ ਉਹ ਇੱਕ ਤਰ੍ਹਾਂ ਦੇ ਨਾਲ ਉਹ ਉਵੇਂ ਸਿੱਧੇ ਸੰਪਰਕ ਦੇ ਵਿੱਚ ਆਉਂਦੇ ਆ ਹਿੰਦੀ ਦੇ, ਜਿਵੇਂ ਉਹਨਾਂ ਨੇ ਪੰਜਾਬੀ ਸਿੱਧੇ ਸੰਪਰਕ ਦੇ ਨਾਲ ਸੁਣ ਕੇ ਸਮਝਣੀ ਤੇ ਬੋਲਣੀ ਸਿੱਖੀ ਹੁੰਦੀ, ਉਵੇਂ ਉਹ ਹਿੰਦੀ ਵੀ ਸਿੱਖ ਜਾਂਦੇ ਆ। ਕੁਝ ਹਿੰਦੀ ਦੀਆਂ ਤੇ ਪੰਜਾਬੀ ਦੀਆਂ ਫੋਨੋਲੋਜੀਕਲ ਤੇ ਗ੍ਰਾਮੈਟੀਕਲ ਸਿਮਿਲੈਰਿਟੀਜ਼ ਵੀ ਭਾਵੇਂ ਇਹਦੇ 'ਚ ਆਪਣਾ ਰੋਲ ਪਲੇ ਕਰਦੀਆਂ, ਪਰ ਸਾਡੇ ਬੱਚੇ ਜਿਹੜੇ ਆ ਹਿੰਦੀ ਦੀ ਜਿਹੜੀ ਲਿਸਨਿੰਗ ਤੇ ਸਪੀਕਿੰਗ ਉਹ ਕਿਸੇ ਫਾਰਮਲ ਟ੍ਰੇਨਿੰਗ 'ਚੋਂ ਨਹੀਂ ਸਿੱਖਦੇ, ਉਹ ਮਾਂ ਬੋਲੀ ਵਾਂਗੂ ਹੀ ਗ੍ਰਹਿਣ ਕਰ ਲੈਂਦੇ। ਪਰ ਜਿਹੜੀ ਅੰਗਰੇਜ਼ੀ ਹੈ ਤੇ ਜਾਂ ਤੁਸੀਂ ਕੁਛ ਹੱਦ ਤੱਕ ਫਿਰ ਜਿਹੜੀਆਂ ਫੋਰਨ ਲੈਂਗੁਏਜਸ ਹੋਰ ਨੇ, ਚਾਹੇ ਸਾਡੀ ਯੂਨੀਵਰਸਿਟੀ ਦੇ ਵਿੱਚ ਫੋਰਨ ਲੈਂਗੁਏਜਸ ਦਾ ਡਿਪਾਰਟਮੈਂਟ ਆ, ਉਹਦੇ 'ਚ ਲੋਕੀ ਫਰੈਂਚ ਵੀ ਸਿੱਖਦੇ ਆ, ਚਾਈਨੀਜ਼ ਵੀ ਸਿੱਖਦੇ ਆ, ਰਸ਼ੀਅਨ ਵੀ ਸਿੱਖਦੇ ਆ, ਉਹ ਇੰਝ ਨਹੀਂ ਗ੍ਰਹਿਣ ਕਰ ਸਕਦੇ ਜਿਵੇਂ ਉਹਨਾਂ ਨੇ ਹਿੰਦੀ ਜਾਂ ਪੰਜਾਬੀ ਤਾਂ ਮਾਂ ਬੋਲੀ ਦੇ ਤੌਰ ਤੇ ਗ੍ਰਹਿਣ ਕੀਤੀ ਤੇ ਹਿੰਦੀ ਵੀ ਉਂਝ ਗ੍ਰਹਿਣ ਕਰ ਲਈ, ਪਰ ਅੰਗਰੇਜ਼ੀ ਤੇ ਜਾ ਕੇ ਫਿਰ ਉਹ ਪ੍ਰੋਬਲਮ ਆਉਂਦੀ ਆ। ਹੁਣ ਮੈਂ ਗੱਲ ਅਗਲੀ ਇਸ ਤੋਂ ਅੱਗੇ ਅਗਲੀ ਇਹ ਕਰਨੀ ਆ ਕਿ ਜਿਹੜਾ ਭਾਰਤ ਵਰਗਾ ਦੇਸ਼ ਆ ਇਹ ਬਹੁ ਭਾਸ਼ਾਈ ਦੇਸ਼ ਆ, ਇਹਦੇ 'ਚ ਇਹਦੀਆਂ ਪ੍ਰੋਬਲਮਸ ਜਿਹੜੀਆਂ ਲਿੰਗੁਇਸਟਿਕ ਸਕਿੱਲਸ ਦੇ ਕੰਟੈਕਸਟ ਦੇ ਵਿੱਚ ਇਹਦੀ ਜਟਿਲਤਾ ਬਹੁਤ ਆ।
ਉਹਦੇ ਵਿੱਚ ਇੰਝ ਹੈ ਵੀ ਤੁਸੀਂ ਇਉਂ ਸਮਝੋ ਕਿ ਜਿਵੇਂ ਕੋਈ ਬੰਦਾ ਜੇ ਜਾਪਾਨ 'ਚ ਚਲਾ ਜਾਵੇ ਉਹ ਕਹੂਗਾ ਕਿ ਮੈਂ ਜੈਪਨੀਜ਼ ਸਿੱਖਣੀ ਆ, ਜਾਪਾਨੀ ਸਿੱਖਣੀ ਆ, ਤੇ ਉਹ ਜਾਪਾਨੀ ਉਹਨੂੰ ਸਿਖਾ ਉਹ ਸਿੱਖ ਸਕਦਾ। ਫਿਰ ਉਹ ਚਾਈਨਾ 'ਚ ਚਲਾ ਜਾਵੇ ਉਹ ਕਹਿੰਦਾ ਜੀ ਮੈਂ ਚਾਈਨੀਜ਼ ਸਿੱਖਣੀ ਆ, ਤਾਂ ਉਹ ਚਾਈਨੀਜ਼ ਸਿੱਖ ਸਕਦਾ। ਪਰ ਜੇ ਇਹੀ ਕੋਈ ਜਾਪਾਨੀ ਜਾਂ ਚਾਈਨੀਜ਼ ਜਾਂ ਕੋਈ ਰਸ਼ੀਅਨ ਬੰਦਾ ਪੰਜਾਬ ਹਿੰਦੁਸਤਾਨ 'ਚ ਆਵੇ ਉਹ ਕਹੇ ਕਿ ਮੈਂ ਇੰਡੀਅਨ ਸਿੱਖਣੀ ਆ, ਤਾਂ ਇਹਦਾ ਜਵਾਬ ਇੰਨਾ ਸਿੰਪਲ ਨਹੀਂ ਹੋ ਸਕਦਾ ਕਿ ਕਿਹੜੀ ਇੰਡੀਅਨ ਫਿਰ ਸਿੱਖੇਗਾ, ਕਿਉਂਕਿ ਹਿੰਦੁਸਤਾਨ ਦੇ ਵਿੱਚ ਕੋਈ ਐਸ ਸੱਚ ਇਹੋ ਜਿਹੀ ਲੈਂਗੁਏਜ ਨਹੀਂ ਜਿਹਨੂੰ ਅਸੀਂ ਇੰਡੀਅਨ ਕਹੀਏ। ਇੱਥੇ ਜਿੰਨੀਆਂ ਭਾਸ਼ਾਵਾਂ ਨੇ ਉਹ ਸਾਰੀਆਂ ਹੀ ਇੰਡੀਅਨ ਲੈਂਗੁਏਜਸ ਨੇ। ਫਿਰ ਅਸੀਂ ਉਹਨੂੰ ਇਹ ਸਵਾਲ ਕਰਾਂਗੇ ਵੀ ਤੂੰ ਕਿਹੜੀ ਇੰਡੀਅਨ ਸਿੱਖਣੀ ਚਾਹੁੰਦਾ ਹੈ। ਹੁਣ ਮੈਂ ਗੱਲ ਜਿਹੜੀਆਂ ਬੇਸਿਕ ਲਿੰਗੁਇਸਟਿਕ ਸਕਿੱਲਸ ਦੇ ਉੱਤੇ ਲੈ ਕੇ ਆਉਣਾ। ਫਿਰ ਅਸਲ ਦੇ ਵਿੱਚ ਜਿਹੜੀ ਭਾਸ਼ਾ ਵਿਗਿਆਨ ਦੀ ਡਿਵੈਲਪਮੈਂਟ ਦੇ ਨਾਲ ਜਿਹੜੀ ਭਾਸ਼ਾ ਦੀ ਫਾਰਮਲ ਟ੍ਰੇਨਿੰਗ ਆ ਉਹਦੇ ਸੰਦਰਭ ਦੇ ਵਿੱਚ ਬੇਸਿਕ ਲਿੰਗੁਇਸਟਿਕ ਸਕਿੱਲਸ ਜਿਹੜੀਆਂ ਨੇ ਬੱਚੇ ਨੂੰ ਸਿਖਾਉਣ ਦੇ ਲਈ ਉਹਦਾ ਇੱਕ ਮੈਥੋਡੋਲੋਜੀਕਲ ਜਿਹੜਾ ਕਹਿ ਲਓ ਪ੍ਰਕਿਰਿਆ ਆ ਉਹਨੂੰ ਡਿਫਾਈਨ ਕੀਤਾ ਗਿਆ। ਉਸ ਤੋਂ ਪਹਿਲਾਂ ਜਿਹੜੇ ਮੈਥਡਸ ਪ੍ਰਚਲਿਤ ਰਹੇ ਆ ਕਿਸੇ ਭਾਸ਼ਾ ਨੂੰ ਸਿਖਾਉਣ ਦੇ, ਖਾਸ ਤੌਰ ਤੇ ਮੈਂ ਵਿਦੇਸ਼ੀ ਭਾਸ਼ਾ ਨੂੰ ਸਿਖਾਉਣ ਦੇ ਸੰਦਰਭ 'ਚ ਗੱਲ ਕਰੂੰਗਾ, ਜਿਵੇਂ ਪੰਜਾਬ ਦੇ ਪ੍ਰਸੰਗ 'ਚ ਤੁਸੀਂ ਅੰਗਰੇਜ਼ੀ, ਫ੍ਰੈਂਚ ਜਾਂ ਰਸ਼ੀਅਨ ਕਹਿ ਸਕਦੇ ਹੋ, ਤਾਂ ਉਹਦੇ ਵਿੱਚ ਪਹਿਲੀ ਵਿਧੀ ਆ ਗਰਾਮਰ ਤੇ ਟ੍ਰਾਂਸਲੇਸ਼ਨ ਦਾ ਮੈਥਡ, ਜਿਹੜਾ ਵਿਆਕਰਨ ਤੇ ਅਨੁਵਾਦ ਦੀ ਵਿਧੀ। ਇਹ ਜਿਹੜੀ ਵਿਆਕਰਨ ਤੇ ਅਨੁਵਾਦ ਦੀ ਵਿਧੀ ਸੀ ਇਹਦੇ ਵਿੱਚ ਬੱਚੇ ਨੂੰ ਪਹਿਲਾਂ ਗਰਾਮਰ ਦੇ ਰੂਲ ਰਟਾ ਦਿੱਤੇ ਜਾਂਦੇ ਆ, ਜਿਵੇਂ ਆਮ ਤੌਰ ਤੇ ਸਾਡੇ ਸਕੂਲਾਂ ਦੇ ਵਿੱਚ ਅੰਗਰੇਜ਼ੀ ਪੜ੍ਹਾਈ ਜਾਂਦੀ ਆ, ਉਹਨੂੰ ਗਰਾਮਰ ਦੇ ਰੂਲਸ ਜਿਹੜੇ ਆ ਉਹ ਪਹਿਲਾਂ ਰਟਾ ਦਿੱਤੇ। ਫਿਰ ਸ਼ਬਦ ਕੋਸ਼ ਜਿਹੜੇ ਆ ਉਹਦੇ ਵਿੱਚ ਉਹਨੂੰ ਵੋਕੈਬਲਰੀ ਰਟਾਈ ਜਾਂਦੀ ਆ, ਉਹ ਵੋਕੈਬਲਰੀ ਰਟੇ। ਫਿਰ ਉਹਦੇ ਵਿੱਚ ਜਿਹੜਾ ਉਹਨੂੰ ਇਹ ਪੈਰਾ ਜਿਹੜਾ ਉਹ ਅਨੁਵਾਦ ਕਰਨ ਲਈ ਕਿਹਾ ਜਾਂਦਾ। ਇਹ ਜਦੋਂ ਜਿਹੜੇ ਟ੍ਰਾਂਸਲੇਸ਼ਨ ਦੇ ਕੋਰਸਿਸ ਚੱਲਦੇ ਉਹਦੇ 'ਚ ਇਹ ਮੈਥਡ ਅਪਣਾਇਆ ਜਾਂਦਾ ਸੀ। ਹੁਣ ਉਹ ਜਿਹੜਾ ਵਿਅਕਤੀ ਇਸ ਤਰ੍ਹਾਂ ਦੇ ਮੈਥਡ ਦੇ ਰਾਹੀਂ ਪਹਿਲਾਂ ਗਰਾਮਰ ਦੇ ਨਿਯਮਾਂ ਨੂੰ ਸਿੱਖਦਾ, ਫਿਰ ਵੋਕੈਬਲਰੀ ਨੂੰ ਰੱਟਾ ਲਾ ਲੈਂਦਾ, ਫਿਰ ਟ੍ਰਾਂਸਲੇਟ ਕਰਨ ਦੀ ਕੋਸ਼ਿਸ਼ ਕਰਦਾ, ਜਦੋਂ ਉਹਨੂੰ ਭਾਸ਼ਾ ਬੋਲਣ ਲਈ ਕਿਹਾ ਜਾਂਦਾ ਉਹ ਭਾਸ਼ਾ ਦੇ ਦੋ ਵਾਕ ਵੀ ਨਹੀਂ ਬੋਲ ਸਕਦਾ। ਉਹਦਾ ਕਾਰਨ ਇਹ ਹੈ ਕਿ ਭਾਸ਼ਾ ਜਿਹੜੀ ਹੈ ਪ੍ਰਾਇਮਰੀਲੀ ਬੁਨਿਆਦੀ ਤੌਰ ਦੇ ਉੱਤੇ ਭਾਸ਼ਾ ਦਾ ਜਿਹੜਾ ਮੁੱਢਲਾ ਰੂਪ ਹੈ ਉਹ ਉਚਾਰਨ ਆ। ਰੀਡਿੰਗ ਤੇ ਰਾਈਟਿੰਗ ਇਹ ਬਾਅਦ ਦਾ ਰੂਪ ਹੈ ਭਾਸ਼ਾ ਦਾ। ਸੋ ਜਿੰਨਾ ਚਿਰ ਬੰਦੇ ਦੀ ਕਮਾਂਡ ਭਾਸ਼ਾ ਨੂੰ ਸੁਣਨ ਤੇ ਸਮਝਣ ਤੇ ਬੋਲਣ ਦੇ ਉੱਤੇ ਨਹੀਂ, ਉਹਦੇ ਕੋਲ ਲਿੰਗੁਇਸਟਿਕ ਸਕਿੱਲਸ ਨਹੀਂ ਹਨ, ਭਾਵੇਂ ਉਹ ਕਿਸੇ ਭਾਸ਼ਾ ਨੂੰ ਲਿਖਣਾ ਤੇ ਪੜ੍ਹਨਾ ਵੀ ਜਾਣਦਾ ਹੋਵੇ। ਸੋ ਇਸ ਕਰਕੇ ਜਿਹੜਾ ਇਹ ਮੈਥਡ ਆ ਇਹ ਲਿੰਗੁਇਸਟਿਕ ਸਕਿੱਲਸ ਦੇ ਜਾਂ ਭਾਸ਼ਾ ਵਿਗਿਆਨ ਦੇ ਪੁਆਇੰਟ ਆਫ ਵਿਊ ਤੋਂ ਕਿਸੇ ਭਾਸ਼ਾ ਨੂੰ ਸਿੱਖਣ ਦੇ ਲਈ ਜਿਹੜਾ ਇਹ ਪਰਫੈਕਟ ਮੈਥਡ ਨਹੀਂ ਸੀ। ਉਸ ਤੋਂ ਬਾਅਦ ਜਿਹੜਾ ਦੂਸਰਾ ਮੈਥਡ ਹੈ ਉਹ ਡਾਇਰੈਕਟ ਮੈਥਡ ਰਿਹਾ। ਡਾਇਰੈਕਟ ਮੈਥਡ ਦੇ ਵਿੱਚ ਇਹ ਸਮਝਿਆ ਜਾਂਦਾ ਸੀ, ਖਾਸ ਤੌਰ ਤੇ ਯੂਰਪ ਦੇ ਵਿੱਚ ਇਹ ਵਿਧੀ ਜਿਹੜੀ ਅਧਿਆਪਨ ਦੀ ਅਪਣਾਈ ਗਈ ਕਿਸੇ ਵੇਲੇ, ਕਿ ਤੁਸੀਂ ਵਿਦਿਆਰਥੀ ਨੂੰ ਦੂਜੀ ਭਾਸ਼ਾ ਦੇ ਡਾਇਰੈਕਟ ਸੰਪਰਕ ਦੇ ਵਿੱਚ ਲਿਆਓ। ਉਵੇਂ ਜਿਵੇਂ ਬੱਚਾ ਜਦੋਂ ਜਨਮ ਲੈ ਕੇ ਜਨਮ ਤੋਂ ਬਾਅਦ ਭਾਸ਼ਾ ਨੂੰ ਸਿੱਖਦਾ, ਤੇ ਜਿਵੇਂ ਬੱਚਾ ਜਿਹੜਾ ਭਾਸ਼ਾ ਸਿੱਖਦਾ ਤੇ ਉਹ ਡਾਇਰੈਕਟ ਸੰਪਰਕ ਦੇ ਵਿੱਚੋਂ ਭਾਸ਼ਾ ਸਿੱਖ ਲੈਂਦਾ। ਜਿਵੇਂ ਮੈਂ ਪਹਿਲਾਂ ਗੱਲ ਕੀਤੀ ਸੀ ਕਿ ਜੇ ਕਿਸੇ ਬੱਚੇ ਨੇ ਪੰਜਾਬੀ ਸਮਾਜ 'ਚ ਜਨਮ ਲਿਆ ਤੇ ਉਹਦੀ ਕੋਈ ਫਾਰਮਲ ਟ੍ਰੇਨਿੰਗ ਜਿਹੜੀ ਹੈ ਉਹਨੂੰ ਉਹਦੀ ਲੋੜ ਨਹੀਂ, ਉਹ ਤਾਂ ਪੰਜਾਬੀ ਬੋਲਣੀ ਉਂਝ ਹੀ ਸਿੱਖ ਲੈਂਦਾ। ਪਰ ਜਦੋਂ ਸੈਕੰਡ ਭਾਸ਼ਾ ਸਿੱਖਣੀ ਹੁੰਦੀ ਹੈ ਉਦੋਂ ਪ੍ਰੋਬਲਮ ਆਉਂਦੀ ਹੈ। ਤੇ ਜਿਹੜਾ ਇਹ ਡਾਇਰੈਕਟ ਮੈਥਡ ਹੈ ਇਹਦੇ 'ਚ ਇਹ ਕਿਹਾ ਗਿਆ ਕਿ ਜਿਵੇਂ ਬੱਚਾ ਆਪਣੀ ਮਾਂ ਬੋਲੀ ਨੂੰ ਗ੍ਰਾਸਪ ਕਰ ਲੈਂਦਾ, ਆਪਣੀ ਮਾਂ ਬੋਲੀ ਨੂੰ ਗ੍ਰਹਿਣ ਕਰ ਲੈਂਦਾ ਡਾਇਰੈਕਟ ਜਿਹੜਾ ਰਿਲੇਸ਼ਨ ਦੇ ਵਿੱਚੋਂ, ਡਾਇਰੈਕਟ ਕਨੈਕਸ਼ਨ ਦੇ ਵਿੱਚੋਂ, ਉਵੇਂ ਹੀ ਤੁਸੀਂ ਜਦੋਂ ਉਹਨੇ ਦੂਜੀ ਭਾਸ਼ਾ ਵੀ ਸਿੱਖਣੀ ਆ ਉਹਨੂੰ ਡਾਇਰੈਕਟ ਉਹਦੇ ਇੰਟਰੈਕਸ਼ਨ 'ਚ ਲਿਆਓ ਤੇ ਉਹ ਉਵੇਂ ਹੀ ਗ੍ਰਹਿਣ ਕਰ ਲਏਗਾ ਦੂਜੀ ਭਾਸ਼ਾ ਨੂੰ ਵੀ ਜਿਵੇਂ ਉਹਨੇ ਮਾਂ ਬੋਲੀ ਸਿੱਖੀ। ਜਿਵੇਂ ਸਾਡੇ ਅੱਜ ਕੱਲ੍ਹ ਅੰਗਰੇਜ਼ੀ ਮੀਡੀਅਮ ਦੇ ਸਕੂਲ ਆ ਉਹਨਾਂ ਦੇ ਵਿੱਚ ਜਿਹੜਾ ਬੱਚੇ ਨੂੰ ਸਿੱਧਾ ਹੀ ਅੰਗਰੇਜ਼ੀ ਦੇ ਵਿੱਚ ਪੜ੍ਹਾਉਣਾ ਸ਼ੁਰੂ ਕਰ ਦਿੰਦੇ, ਅੰਗਰੇਜ਼ੀ ਦੀਆਂ ਕਿਤਾਬਾਂ ਲਾ ਦਿੰਦੇ ਆ, ਤੇ ਉਹ ਕਹਿੰਦੇ ਕਿ ਬੱਚਾ ਆਪ ਹੀ ਹੌਲੀ ਹੌਲੀ ਅੰਗਰੇਜ਼ੀ ਜਿਹੜੀ ਆ ਉਹ ਸਿੱਖ ਲਏਗਾ। ਪਰ ਉਹਦੇ ਲਈ ਬੱਚੇ ਨੂੰ ਬਹੁਤ ਜ਼ਿਆਦਾ ਕਠਿਨਾਈ ਜਿਹੜੀ ਆ ਉਹਦਾ ਸਾਹਮਣਾ ਕਰਨਾ ਪੈਂਦਾ। ਇਹ ਠੀਕ ਮੈਥਡ ਇਹ ਵੀ ਨਹੀਂ ਹੈ, ਕਿਉਂਕਿ ਠੀਕ ਮੈਥਡ ਇਸ ਕਰਕੇ ਨਹੀਂ ਗਾ ਕਿਉਂਕਿ ਤੁਸੀਂ ਇਹ ਦੇਖੋ ਕਿ ਜਦੋਂ ਬੱਚੇ ਨੇ ਮਾਂ ਬੋਲੀ ਸਿੱਖਣੀ ਹੁੰਦੀ ਉਦੋਂ ਉਹਦੀ ਮਾਇੰਡ ਦੇ ਵਿੱਚ ਕਿਸੇ ਹੋਰ ਬੋਲੀ ਦਾ ਸਟਰਕਚਰ ਨਹੀਂ ਹੁੰਦਾ, ਉਹਦਾ ਮਾਇੰਡ ਬਿਲਕੁਲ ਬਲੈਂਕ ਹੁੰਦਾ, ਖਾਲੀ ਹੁੰਦਾ।
ਉਹਦੇ ਕੋਲ ਜੇ ਕੋਈ ਲੈਂਗੁਏਜ ਹੁੰਦੀ ਹੈ ਤਾਂ ਉਸ ਵੇਲੇ ਉਹਦੇ ਕੋਲ ਇੱਕ ਨੈਚੁਰਲ ਲੈਂਗੁਏਜ ਹੁੰਦੀ ਹੈ, ਇੱਕ ਕੁਦਰਤੀ ਭਾਸ਼ਾ ਵੀ ਹੁੰਦੀ ਹੈ। ਹੁਣ ਅਸੀਂ ਜਿਹੜੀ ਭਾਸ਼ਾ ਦੀ ਗੱਲ ਕਰ ਰਹੇ ਹਾਂ ਇਹ ਦਿਸ ਇਜ਼ ਕਲਚਰਲ ਲੈਂਗੁਏਜ, ਇਹ ਸੱਭਿਆਚਾਰਕ ਭਾਸ਼ਾ, ਇਹ ਸਮਾਜਿਕ ਭਾਸ਼ਾ ਹੈ। ਪਰ ਜਿਹੜਾ ਬੱਚਾ ਜਦੋਂ ਜਨਮ ਲੈਂਦਾ ਉਹ ਕਲਚਰਲ ਭਾਸ਼ਾ ਬਾਅਦ ਚ ਸਿੱਖਦਾ, ਪਹਿਲਾਂ ਉਹਦੇ ਕੋਲ ਇੱਕ ਨੈਚੁਰਲ ਲੈਂਗੁਏਜ ਹੁੰਦੀ। ਜਿਵੇਂ ਹਰੇਕ ਪਸ਼ੂ ਪੰਛੀ ਜਿਹੜੇ ਆ ਉਹਨਾਂ ਕੋਲ ਇੱਕ ਕੁਦਰਤੀ ਭਾਸ਼ਾ ਹੁੰਦੀ ਜਿਹਦੇ ਨਾਲ ਉਹ ਇੱਕ ਦੂਜੇ ਨੂੰ ਸੰਕੇਤ ਦਿੰਦੇ, ਹਾਲਾਂਕਿ ਉਹ ਬੜੇ ਲਿਮਿਟਡ ਸੰਕੇਤ ਹੁੰਦੇ। ਉਹਦੇ ਮੁਕਾਬਲੇ ਜਿਹੜੀ ਕਲਚਰਲ ਲੈਂਗੁਏਜ ਹੈ ਇਹ ਬੜੀ ਡਿਵੈਲਪਡ, ਬੜੀ ਕੰਪਲੈਕਸ, ਬੜੀ ਬੜੀ ਐਕੂਰੇਸੀ ਇਹਦੇ ਚ ਹੁੰਦੀ। ਪਰ ਜਦੋਂ ਬੱਚਾ ਜਨਮ ਲੈਂਦਾ ਜਿਵੇਂ ਉਹ ਰੋਂਦਾ ਹੈ ਉਹਦਾ ਰੋਣਾ ਵੀ ਇੱਕ ਸੰਕੇਤ ਹੁੰਦਾ, ਫਿਰ ਬੱਚਾ ਹੱਸਦਾ ਹੈ ਉਹਦਾ ਹੱਸਣਾ ਵੀ ਸੰਕੇਤ ਹੈ। ਸੋ ਉਹਦੇ ਕੋਲ ਉਹ ਪਹਿਲਾਂ ਹੁੰਦੀ ਹੈ, ਪਰ ਉਹਦੇ ਕੋਲ ਕੋਈ ਕਲਚਰਲ ਲੈਂਗੁਏਜ ਨੇ ਉਹਦੇ ਮਾਇੰਡ ਦੇ ਉੱਤੇ ਕਿਸੇ ਕਲਚਰਲ ਲੈਂਗੁਏਜ ਦੀ ਛਾਪ ਨਹੀਂ ਹੁੰਦੀ। ਪਰ ਜਦੋਂ ਉਹਨੇ ਸੈਕੰਡ ਲੈਂਗੁਏਜ ਸਿੱਖਣੀ ਹੁੰਦੀ ਆ, ਜੇ ਅਸੀਂ ਇਹ ਐਕਸਪੈਕਟ ਕਰਦੇ ਹਾਂ ਕਿ ਉਹ ਸੈਕੰਡ ਲੈਂਗੁਏਜ ਵੀ ਉਂਝ ਹੀ ਸਿੱਖੇ ਜਿਵੇਂ ਉਹਨੇ ਮਾਂ ਬੋਲੀ ਸਿੱਖੀ ਸੀ, ਤੇ ਬੱਚੇ ਨੂੰ ਡਾਇਰੈਕਟ ਸੰਪਰਕ ਦੇ ਵਿੱਚ ਲਿਆਓ ਕਿ ਇੱਕ ਪੰਜਾਬੀ ਬੱਚਾ ਜਿਹੜਾ 3-4 ਸਾਲ ਤੱਕ ਪੰਜਾਬੀ ਬੋਲਦਾ ਬਸ, ਤੇ ਫਿਰ ਉਹਨੂੰ ਅੰਗਰੇਜ਼ੀ ਮੀਡੀਅਮ ਸਕੂਲ ਚ ਪਾ ਦਿਓ ਤੇ ਉੱਥੇ ਟੀਚਰ ਜਿਹੜੇ ਉਹਦੇ ਸਾਹਮਣੇ ਅੰਗਰੇਜ਼ੀ ਚ ਉਹਦੇ ਨਾਲ ਗੱਲ ਕਰਨ, ਅੰਗਰੇਜ਼ੀ ਦੀਆਂ ਉਹਦੇ ਕਿਤਾਬਾਂ ਲਾ ਦਿਓ, ਤੇ ਜੇ ਅਸੀਂ ਇਹ ਸੋਚਦੇ ਹਾਂ ਕਿ ਉਹ ਉਂਝ ਹੀ ਅੰਗਰੇਜ਼ੀ ਗ੍ਰਹਿਣ ਕਰ ਲੂਗਾ ਜਿਵੇਂ ਉਹਨੇ ਪੰਜਾਬੀ ਗ੍ਰਹਿਣ ਕੀਤੀ ਸੀ, ਤਾਂ ਇਹ ਕਾਫੀ ਡਿਫੀਕਲਟ ਹੋਏਗਾ। ਕਿਉਂ ਡਿਫੀਕਲਟ ਹੋਏਗਾ, ਕਾਫੀ ਔਖਾ ਕਿਉਂ ਹੋਏਗਾ? ਕਿਉਂਕਿ ਹੁਣ ਬੱਚੇ ਦਾ ਜਿਹੜਾ ਮਾਇੰਡ ਆ ਉਹ ਉਂਝ ਬਲੈਂਕ ਨਹੀਂ ਹੈ, ਉਂਝ ਖਾਲੀ ਨਹੀਂ ਹੈ ਜਿਵੇਂ ਬੱਚੇ ਨੇ ਜਦੋਂ ਜਨਮ ਲਿਆ ਸੀ ਤੇ ਆਪਣੀ ਮਾਂ ਬੋਲੀ ਸਿੱਖੀ ਉਦੋਂ ਦਾ ਦਿਮਾਗ ਇੱਕਦਮ ਕਿਸੇ ਨਵੀਂ ਭਾਸ਼ਾ ਨੂੰ। ਦੂਸਰੀ ਗੱਲ, ਉਸ ਸਮੇਂ ਬੱਚਾ ਜਿਹੜਾ ਉਹ ਮਜਬੂਰਨ ਉਹਨੇ ਭਾਸ਼ਾ ਉਹਨੂੰ ਸਿੱਖਣਾ ਹੁੰਦਾ ਹੈ, ਪਰ ਜਦੋਂ ਬੱਚਾ 4-5 ਸਾਲ ਦਾ ਹੋ ਕੇ ਕਿਸੇ ਦੂਜੀ ਭਾਸ਼ਾ ਨੂੰ ਸਿੱਖਣ ਲੱਗਦਾ ਉਹਦੇ ਕੋਲ ਆਲਰੇਡੀ ਆਪਣੇ ਕਮਿਊਨੀਕੇਸ਼ਨ ਦੇ ਲਈ ਇੱਕ ਭਾਸ਼ਾ ਹੁੰਦੀ ਆ। ਇਸ ਕਰਕੇ ਫਿਰ ਉਹ ਦੂਜੀ ਭਾਸ਼ਾ ਪਹਿਲੀ ਭਾਸ਼ਾ ਦੇ ਰਾਹੀਂ ਉਹਨੇ ਸਿੱਖਣੀ ਹੁੰਦੀ, ਉਹ ਸੋਚਦਾ ਆਪਣੀ ਭਾਸ਼ਾ ਚ ਆ ਤੇ ਸਿੱਖਣੀ ਉਹਨੇ ਦੂਜੀ ਭਾਸ਼ਾ। ਸੋ ਇਸ ਕਰਕੇ ਉਸ ਸਮੇਂ ਉਹਦਾ ਦਿਮਾਗ ਪੂਰਾ ਨਹੀਂ ਹੁੰਦਾ, ਇਸ ਕਰਕੇ ਉਹਨੂੰ ਦੂਜੀ ਭਾਸ਼ਾ ਗ੍ਰਹਿਣ ਦੇ ਵਿੱਚ ਕਰਨ ਦੇ ਵਿੱਚ ਪ੍ਰੋਬਲਮ ਆਉਂਦੀ ਹੈ। ਹੁਣ ਇਸ ਤੋਂ ਅਗਲਾ ਜਿਹੜਾ ਮੈਥਡ ਹੈ ਉਹ ਲਿੰਗੁਇਸਟਿਕ ਅਪਰੋਚ ਆ, ਜਿਹੜੀ ਭਾਸ਼ਾ ਵਿਗਿਆਨਕ ਮੈਥਡ ਆ ਜਿਹਦੇ ਬਾਰੇ ਅਸੀਂ ਅੱਜ ਗੱਲ ਕਰ ਰਹੇ ਹਾਂ। ਉਹ ਭਾਸ਼ਾ ਵਿਗਿਆਨਕ ਮੈਥਡ ਇਹ ਆ ਕਿ ਜਿਹੜਾ ਭਾਸ਼ਾ ਵਿਗਿਆਨਕ ਮੈਥਡ ਦੇ ਵਿੱਚ ਸਭ ਤੋਂ ਪਹਿਲਾਂ ਜਿਹੜੀ ਆ ਉਹਨੂੰ ਲਿਸਨਿੰਗ ਨੂੰ, ਬੇਸਿਕ ਲਿੰਗੁਇਸਟਿਕ ਸਕਿੱਲਸ ਦੇ ਵਿੱਚ ਜਿਹੜੀ ਲਿਸਨਿੰਗ ਆ ਇਹਨੂੰ ਪਹਿਲਾ ਸਟੈਪ ਮੰਨਿਆ ਗਿਆ। ਪਹਿਲੇ ਨੰਬਰ ਦੇ ਉੱਤੇ ਜਿਹੜਾ ਇੱਕ ਵਿਦਿਆਰਥੀ ਆ ਉਹਨੂੰ ਉਹ ਭਾਸ਼ਾ ਸੁਣਨੀ ਚਾਹੀਦੀ ਆ, ਤੇ ਉਹਨੂੰ ਉਹਦੇ ਸੈਂਟੈਂਸਿਸ ਜਿਹੜੇ ਆ ਉਹ ਸੁਣਾਏ ਜਾਂਦੇ ਆ, ਤੇ ਉਸ ਗੱਲਬਾਤ ਦੇ ਵਿੱਚੋਂ ਹੂਬ ਹੂ ਕੁਝ ਸੈਂਟੈਂਸ ਉਹਨੂੰ ਯਾਦ ਕਰਨ ਦੀ ਹਦਾਇਤ ਦਿੱਤੀ ਜਾਂਦੀ। ਦੂਸਰਾ ਜਿਹੜਾ ਫਿਰ ਉਹਦਾ ਸਟੈਪ ਆ ਉਹ ਸਪੀਕਿੰਗ ਆ। ਸਪੀਕਿੰਗ ਦੇ ਵਿੱਚ, ਬੋਲਣ ਦੇ ਵਿੱਚ ਫਿਰ ਉਹਨੂੰ ਜਿਹੜਾ ਇਹ, ਕਿਉਂਕਿ ਉਹਦਾ ਫੋਨੈਟਿਕ ਆਸਪੈਕਟ ਆ, ਇਹ ਉਹਦਾ ਧੁਨੀ ਵਿਗਿਆਨਕ ਧੁਨੀ ਵਿਉਂਤਕ ਆਸਪੈਕਟ ਆ, ਉਹਦੇ ਵਿੱਚ ਫਿਰ ਉਹਨੂੰ ਉਹਦੀਆਂ ਧੁਨੀਆਂ ਦੇ ਨਾਲ ਜਾਣ ਪਛਾਣ ਕਰਾਈ ਜਾਂਦੀ ਹੈ ਕਿ ਕਿਹੜੀਆਂ ਧੁਨੀਆਂ ਕਿਵੇਂ ਵਰਕ ਕਰਦੀਆਂ, ਕਿਵੇਂ ਉਹਨਾਂ ਦਾ ਉਚਾਰਨ ਕਰਨਾ ਹੈ। ਉਸ ਤੋਂ ਬਾਅਦ ਭਾਸ਼ਾ ਦੀ ਸ਼ਬਦ ਬਣਤਰ, ਭਾਸ਼ਾ ਦੀ ਵਾਕ ਬਣਤਰ ਦੇ ਨਾਲ ਜਿਹੜੀ ਆ ਉਹਦੀ ਇੰਟਰੋਡਕਸ਼ਨ ਕਰਾਈ ਜਾਂਦੀ ਹੈ। ਉਸ ਤੋਂ ਬਾਅਦ ਜਿਹੜੀ ਭਾਸ਼ਾ ਦੀ ਜਿਹੜੀ ਰੀਡਿੰਗ ਆ, ਭਾਸ਼ਾ ਨੂੰ ਪੜ੍ਹਨਾ ਤੇ ਭਾਸ਼ਾ ਨੂੰ ਲਿਖਣਾ, ਇਹਦਾ ਸੰਬੰਧ ਭਾਸ਼ਾ ਦੀ ਲਿਪੀ ਦੇ ਨਾਲ ਆ, ਭਾਸ਼ਾ ਦੀ ਔਰਥੋਗ੍ਰਾਫੀ ਦੇ ਨਾਲ ਆ, ਭਾਸ਼ਾ ਦੀ ਲਿਪਾਂਕਣਕਾਰੀ ਦੇ ਨਾਲ ਆ। ਸੋ ਜਿਹੜਾ ਇਹ ਭਾਸ਼ਾ ਵਿਗਿਆਨਕ ਮੈਥਡ ਆ ਭਾਸ਼ਾ ਨੂੰ ਗ੍ਰਹਿਣ ਕਰਨ ਦਾ, ਜਿਹਦੇ ਵਿੱਚ ਚਾਰ ਬੇਸਿਕ ਲਿੰਗੁਇਸਟਿਕ ਸਕਿੱਲਸ ਜਿਹੜੀਆਂ ਨੇ ਉਹ ਨਿਰਧਾਰਿਤ ਕੀਤੀਆਂ ਗਈਆਂ, ਇਹ ਬੜੀਆਂ ਮਹੱਤਵਪੂਰਨ ਨੇ ਕਿਸੇ ਕਿਸੇ ਵੀ ਭਾਸ਼ਾ ਨੂੰ ਸਿੱਖਣ ਤੇ ਕਿਸੇ ਵੀ ਭਾਸ਼ਾ ਨੂੰ ਗ੍ਰਹਿਣ ਕਰਨ ਦੇ ਵਿੱਚ। ਹੁਣ ਆਪਾਂ ਇਹਨਾਂ ਨੂੰ ਸਟੈਪ ਬਾਏ ਸਟੈਪ ਅਸੀਂ ਡਿਸਕਸ ਕਰਾਂਗੇ, ਵਿਸ਼ੇਸ਼ ਤੌਰ ਤੇ ਪੰਜਾਬੀ ਦੇ ਕੰਟੈਕਸਟ ਚ ਤੇ ਥੋੜਾ ਥੋੜਾ ਹਿੰਦੀ ਤੇ ਅੰਗਰੇਜ਼ੀ ਦੇ ਹਵਾਲੇ ਨਾਲ ਵੀ, ਕਿਉਂਕਿ ਸਾਡੇ ਸਕੂਲਾਂ ਦੇ ਵਿੱਚ ਬੇਸਿਕਲੀ ਇਹ ਜਿਹੜਾ 3 ਭਾਸ਼ਾਈ ਫਾਰਮੂਲਾ ਚੱਲਦਾ ਖਾਸ ਤੌਰ ਤੇ ਸਰਕਾਰੀ ਸਕੂਲਾਂ ਚ, ਕਿ ਇੱਕ ਮਾਂ ਬੋਲੀ ਆ, ਇੱਕ ਸਾਡੀ ਜਿਹੜੀ ਆ ਹਿੰਦੀ ਸੰਪਰਕ ਭਾਸ਼ਾ ਜਿਹੜੀ ਹਿੰਦੁਸਤਾਨ ਦੀ, ਤੇ ਤੀਸਰੀ ਜਿਹੜੀ ਆ ਵਿਦੇਸ਼ੀ ਭਾਸ਼ਾ ਜਿਹੜੀ ਉਹ ਅੰਗਰੇਜ਼ੀ ਪੜ੍ਹਾਈ ਜਾਂਦੀ। ਜਿਹੜੀ ਲਿਸਨਿੰਗ ਆ, ਜਦੋਂ ਪਹਿਲੇ ਨੰਬਰ ਦੇ ਉੱਤੇ ਲਿਸਨਿੰਗ ਬਹੁਤ ਜ਼ਰੂਰੀ ਆ। ਜਿਹੜੀ ਮਾਂ ਬੋਲੀ ਆ ਇਹਦੀ ਲਿਸਨਿੰਗ ਤਾਂ ਪਹਿਲਾਂ ਹੀ ਬੱਚੇ ਕੋਲ ਹੁੰਦੀ ਆ, ਤੇ ਜਿਵੇਂ ਮੈਂ ਹਿੰਦੀ ਦੀ ਗੱਲ ਕਰ ਚੁੱਕਾ, ਹਿੰਦੀ ਦੀ ਲਿਸਨਿੰਗ ਵੀ ਉਹਦੇ ਕੋਲ ਹੈਗੀ ਆ, ਕਿਉਂਕਿ ਸਾਡੇ ਬੱਚੇ ਜਿਹੜੇ ਜਿੰਨੇ ਕਾਰਟੂਨ ਦੇਖਦੇ ਆ, ਜਿੰਨੀਆਂ ਫਿਲਮਾਂ ਦੇਖ ਰਹੇ ਉਹ ਸਭ ਹਿੰਦੀ ਚ ਹੁੰਦੀਆਂ, ਤੇ ਹਿੰਦੀ ਦੀ ਵੀ ਉਹਦੇ ਕੋਲ ਲਿਸਨਿੰਗ ਹੁੰਦੀ ਆ। ਜਿਹੜੀ ਅੰਗਰੇਜ਼ੀ ਆ ਉਹਦੀ ਲਿਸਨਿੰਗ ਉਹਦੇ ਕੋਲ ਨਹੀਂ ਹੁੰਦੀ। ਪਰ ਜੇ ਪੰਜਾਬੀ ਦੇ ਕੰਟੈਕਸਟ ਚ ਗੱਲ ਕਰੀਏ ਤਾਂ ਇੱਕ ਪੰਜਾਬੀ ਬੱਚਾ ਜਦੋਂ ਸਾਡੇ ਕੋਲ ਪੰਜਾਬੀ ਪੜ੍ਹਨ ਆਉਂਦਾ ਉਹਦੇ ਕੋਲ ਲਿਸਨਿੰਗ ਦਾ ਐਕਸਪੀਰੀਅੰਸ ਹੁੰਦਾ ਹੈ ਪੰਜਾਬੀ, ਤੇ ਜਿਹੜੀ ਲਿਸਨਿੰਗ ਆ
ਇਹ ਭਾਸ਼ਾ ਦਾ ਸਿਮੈਂਟਿਕ ਆਸਪੈਕਟ ਹੈ। ਸਿਮੈਂਟਿਕ ਦਾ ਮਤਲਬ ਅਰਥ ਵਿਗਿਆਨਕ, ਜਿਹਦਾ ਸੰਬੰਧ ਅਰਥ ਦੇ ਨਾਲ ਹੈ। ਜਦੋਂ ਅਸੀਂ ਕੋਈ ਗੱਲ ਸੁਣਦੇ ਹਾਂ, ਅਸਲ ਦੇ ਵਿੱਚ ਅਸੀਂ ਉਹਦੇ ਵਿੱਚੋਂ ਕੋਈ ਅਰਥ ਗ੍ਰਹਿਣ ਕਰਨਾ, ਤੇ ਜਦੋਂ ਅਸੀਂ ਕੋਈ ਸ਼ਬਦ ਸੁਣਦੇ ਹਾਂ, ਕੋਈ ਵਾਕ ਸੁਣਦੇ ਹਾਂ, ਉਹ ਮੀਨਿੰਗਫੁੱਲ ਹੁੰਦਾ ਹੈ। ਜੋ ਮੀਨਿੰਗਫੁੱਲ ਨਾ ਹੋਵੇ ਫਿਰ ਉਹਦਾ ਸੁਣਨਾ ਕੋਈ ਅਰਥ ਨਹੀਂ ਰੱਖਦਾ, ਉਹਦਾ ਸੁਣਨਾ ਸੁਣਨ ਦਾ ਕੋਈ ਫਾਇਦਾ ਨਹੀਂ। ਜਿਵੇਂ ਜਿਹੜਾ ਕੋਈ ਵੀ ਸਾਰਥਕ ਧੁਨੀ ਸਮੂਹ ਹੈ ਉਹੀ ਸ਼ਬਦ ਹੁੰਦਾ, ਤੇ ਜਿਹੜਾ ਵਾਕ ਆ ਇਹਦਾ ਵੀ ਸਾਰਥਕ ਹੋਣਾ ਬੜਾ ਜ਼ਰੂਰੀ ਹੈ। ਹਾਲਾਂਕਿ ਵਾਕ ਦੀ ਆਪਣੀ ਗ੍ਰਾਮਰ ਹੁੰਦੀ ਹੈ, ਪਰ ਇੱਕ ਵਾਕ ਜਿਹੜਾ ਉਹ ਕੇਵਲ ਗ੍ਰਾਮੈਟਿਕਲੀ ਕਰੈਕਟ ਹੋਣਾ ਹੀ ਕਾਫੀ ਨਹੀਂ ਹੁੰਦਾ, ਉਹਨੂੰ ਅਰਥ ਦੇ ਪੱਧਰ ਤੇ ਵੀ ਕਰੈਕਟ ਹੋਣਾ ਜ਼ਰੂਰੀ ਹੁੰਦਾ। ਜਿਵੇਂ ਇਹਦੇ ਬਾਰੇ ਇਹ ਨੋਮ ਚੋਮਸਕੀ ਨੇ ਇਹਦੇ ਉੱਤੇ ਜ਼ਿਆਦਾ ਗੱਲ ਕੀਤੀ ਹੋਈ ਹੈ, ਜਿਹੜਾ ਸਾਡੇ ਕੋਲ ਬਹੁਤ ਵੱਡਾ ਭਾਸ਼ਾ ਵਿਗਿਆਨੀ ਆ। ਜਿਵੇਂ ਤੁਸੀਂ ਦੇਖੋ, ਮੈਂ ਹੁਣ ਤੁਹਾਡੇ ਨਾਲ ਇਹ ਥੋੜੀ ਜਿਹੀ ਗੱਲ ਕਰਨੀ ਹੈ ਕਿ ਇੱਕ ਵਾਕ ਜਿਹੜਾ ਉਹ ਜਿਹੜੀ ਭਾਸ਼ਾ ਹੈ ਉਹ ਕੱਲੀ ਗ੍ਰਾਮੈਟਿਕਲੀ ਕਰੈਕਟ ਨਹੀਂ ਹੁੰਦੀ, ਉਹ ਸਿਮੈਂਟਿਕਲੀ ਵੀ ਕਰੈਕਟ ਹੁੰਦੀ ਆ। ਔਰ ਜੇਕਰ ਸਿਮੈਂਟਿਕਲੀ ਕਰੈਕਟ ਨਾ ਹੋਵੇ ਤਾਂ ਉਹਦਾ ਗ੍ਰਾਮੈਟਿਕਲੀ ਕਰੈਕਟ ਹੋਣਾ ਮੀਨਿੰਗਲੈਸ ਹੁੰਦਾ ਹੈ। ਜਿਵੇਂ ਫੋਰ ਐਗਜ਼ਾਮਪਲ, ਇੱਕ ਟੀਚਰ ਆਉਂਦਾ ਕਲਾਸ ਦੇ ਵਿੱਚ, ਉਹ ਕਹਿੰਦਾ ਕਿ ਜਿਹੜੇ ਵਿਦਿਆਰਥੀ ਅੱਜ ਕਿਤਾਬ ਲੈ ਕੇ ਨਹੀਂ ਆਏ ਉਹ ਖੜੇ ਹੋ ਜਾਓ। ਤਾਂ ਇਹ ਵਾਕ ਜਿਹੜਾ ਇਹ ਵਿਆਕਰਨਕ ਤੌਰ ਤੇ ਵੀ ਦਰੁਸਤ ਹੈ, ਇਹ ਅਰਥ ਦੇ ਪੱਧਰ ਤੇ ਵੀ ਠੀਕ ਹੈ। ਪਰ ਜੇਕਰ ਅਧਿਆਪਕ ਆ ਕੇ ਇਹ ਕਵੇ ਕਿ ਜਿਹੜੇ ਜਿਹੜੇ ਵਿਦਿਆਰਥੀ ਅੱਜ ਗੈਰ ਹਾਜ਼ਰ ਨੇ ਉਹ ਖੜੇ ਹੋਵੋ, ਤਾਂ ਨੈਚੁਰਲੀ ਉੱਥੇ ਜਿਹੜੇ ਬੈਠੇ ਵਿਦਿਆਰਥੀ ਉੱਥੇ ਹਾਜ਼ਰ ਨੇ, ਤਾਂ ਉਹ ਕਹਿਣਗੇ ਵੀ ਇਹ ਕਿਸ ਤਰ੍ਹਾਂ ਦਾ ਸਵਾਲ ਹੈ ਵੀ ਜਿਹੜੇ ਵਿਦਿਆਰਥੀ ਗੈਰ ਹਾਜ਼ਰ ਨੇ ਉਹ ਖੜੇ ਹੋ ਜਾਓ। ਇਹਦਾ ਇਹ ਵਾਕ ਗ੍ਰੈਮੈਟਿਕਲੀ ਬਿਲਕੁਲ ਠੀਕ ਹੈ, ਪਰ ਅਰਥ ਦੇ ਪੱਧਰ ਦੇ ਉੱਤੇ ਇਹ ਵਾਕ ਠੀਕ ਨਹੀਂ ਹੈ। ਸੋ ਇਸੇ ਕਰਕੇ ਅਸੀਂ ਇਹ ਕਹਿੰਦੇ ਹਾਂ ਕਿ ਇੱਕ ਐਸੇ ਜਿਹੜਾ ਹੈ ਉਹ ਗ੍ਰੈਮੈਟਿਕਲੀ ਬਿਲਕੁਲ ਠੀਕ ਹੁੰਦਾ ਹੋਇਆ ਵੀ ਅਰਥ ਦੇ ਪੱਧਰ ਤੇ ਗਲਤ ਹੋ ਸਕਦਾ। ਸੋ ਮੈਂ ਗੱਲ ਕਰ ਰਿਹਾ ਸੀ ਲਿਸਨਿੰਗ ਦੀ। ਲਿਸਨਿੰਗ ਜਿਹੜਾ ਹੈ ਇਹ ਭਾਸ਼ਾ ਦਾ ਸਿਮੈਂਟਿਕ ਆਸਪੈਕਟ ਹੈ। ਅਸਲ ਦੇ ਵਿੱਚ ਭਾਸ਼ਾ ਦੇ ਵਿੱਚ ਜਦੋਂ ਅਸੀਂ ਭਾਸ਼ਾ ਨੂੰ ਸੁਣਦੇ ਹਾਂ, ਬੇਸਿਕਲੀ ਉਹਦੇ ਵਿੱਚ ਇੱਕ ਮੈਸੇਜ ਜਿਹੜਾ ਕੋਡ ਕੀਤਾ ਹੁੰਦਾ, ਉਹ ਜਿਹੜੀ ਲਿਸਨਿੰਗ ਸਕਿੱਲ ਹੈ ਇਹਦੇ ਵਿੱਚ ਇੱਕ ਸੈਂਡਰ ਹੁੰਦਾ, ਇੱਕ ਰਿਸੀਵਰ ਹੁੰਦਾ, ਉਹਦੇ ਵਿਦਨ ਇੱਕ ਮੈਸੇਜ ਹੁੰਦਾ। ਉਹ ਜਿਹੜਾ ਮੈਸੇਜ ਆ ਉਹ ਕੋਡ ਕੀਤਾ ਹੁੰਦਾ ਆ ਸਪੀਕਰ ਨੇ, ਜਾਂ ਜਿਹੜਾ ਕਹਿ ਲਓ ਸੈਂਡਰ ਆ ਉਹਨੇ, ਤੇ ਜਿਹੜਾ ਰਿਸੀਵਰ ਆ ਉਹਨੇ ਉਸ ਮੈਸੇਜ ਨੂੰ ਡੀ ਕੋਡ ਕਰਕੇ ਐਕਚੁਅਲੀ ਉਹਦੇ ਮੀਨਿੰਗ ਨੂੰ ਗ੍ਰਹਿਣ ਕਰਨਾ। ਤੇ ਜਿਹੜਾ ਸਪੀਕਰ ਆ ਉਹਦੇ ਮਾਇੰਡ ਦੇ ਵਿੱਚ ਵੀ ਮੀਨਿੰਗ ਹੁੰਦਾ ਹੈ, ਉਹ ਮੀਨਿੰਗ ਨੂੰ ਧੁਨੀਆਂ ਦੇ ਰਾਹੀਂ ਕੰਪੋਜ਼ ਕਰਕੇ, ਸੈਂਟੈਂਸਿਸ ਦੇ ਵਿੱਚ ਕੰਪੋਜ਼ ਕਰਕੇ ਉਹ ਤੁਹਾਡੇ ਸਾਹਮਣੇ ਰੱਖਦਾ, ਤੁਸੀਂ ਉਹਨਾਂ ਸੈਂਟੈਂਸਿਸ ਦੇ ਵਿੱਚ ਉਹ ਮੀਨਿੰਗ ਗ੍ਰਹਿਣ ਕਰਨਾ ਹੁੰਦਾ ਔਰ ਰਿਸੀਵ। ਇਸ ਕਰਕੇ ਜਿਹੜੀ ਲਿਸਨਿੰਗ ਆ ਇਹ ਬੇਸਿਕਲੀ ਇੱਕ ਸਿਮੈਂਟਿਕ ਆਸਪੈਕਟ ਆਫ ਲੈਂਗੁਏਜ। ਉਸ ਤੋਂ ਬਾਅਦ ਆਉਂਦੀ ਸਪੀਕਿੰਗ। ਹੁਣ ਜੇ ਤੇ ਮਾਂ ਬੋਲੀ ਦੇ ਕੰਟੈਕਸਟ 'ਚ ਗੱਲ ਕਰੀਏ, ਪੰਜਾਬੀ ਦੇ ਕੰਟੈਕਸਟ 'ਚ ਗੱਲ ਕਰੀਏ, ਤਾਂ ਜਿਹੜਾ ਇੱਕ ਪੰਜਾਬੀ ਬੱਚਾ ਏ ਉਹਨੂੰ ਲਿਸਨਿੰਗ ਵੀ ਆਉਂਦੀ ਹੈ, ਪੰਜਾਬੀ ਬੋਲਣੀ ਵੀ ਆਉਂਦੀ ਹੈ, ਪਰ ਪੰਜਾਬੀ ਦੀ ਉਹਨੂੰ ਗ੍ਰਾਮਰ ਨਹੀਂ ਆਉਂਦੀ, ਪੰਜਾਬੀ ਦੀ ਧੁਨੀ ਵਿਉਂਤ ਨਹੀਂ ਪਤਾ, ਉਹਨੂੰ ਇਹ ਨਹੀਂ ਪਤਾ ਕਿ ਪੰਜਾਬੀ ਜਦੋਂ ਉਹ ਬੋਲਦਾ ਏ ਉਚਾਰਦਾ ਏ ਉਹਦੇ ਵਿੱਚ ਕਿਹੜੇ ਨਿਯਮ ਕਾਰਜਸ਼ੀਲ ਨੇ, ਤੇ ਜਿਹੜੀ ਉਹ ਭਾਸ਼ਾ ਨੂੰ ਉਚਾਰ ਰਿਹਾ ਕੀ ਉਹ ਉਹਨੂੰ ਠੀਕ ਉਚਾਰ ਰਿਹਾ ਕਿ ਨਹੀਂ ਉਚਾਰ ਰਿਹਾ। ਕਿਉਂਕਿ ਜਿਸ ਆਲੇ ਦੁਆਲੇ ਚ ਉਹਨੇ ਭਾਸ਼ਾ ਸਿੱਖੀ ਹੁੰਦੀ ਹੈ, ਜ਼ਰੂਰੀ ਨਹੀਂ ਕਿ ਉੱਥੇ ਭਾਸ਼ਾਈ ਧੁਨੀਆਂ ਦਾ ਠੀਕ ਉਚਾਰਨ ਹੋਵੇ। ਕਿਉਂਕਿ ਜਦੋਂ ਆਮ ਬੋਲਚਾਲ ਦੇ ਵਿੱਚ ਬੋਲੀ ਜਾਂਦੀ ਹੈ ਉੱਥੇ ਜਿਹੜੀਆਂ ਧੁਨੀਆਂ ਨੇ ਉਹਦਾ ਉਚਾਰਨ ਕਰੈਕਟ ਵੀ ਹੋ ਸਕਦਾ, ਇਨਕਰੈਕਟ ਵੀ ਹੋ ਸਕਦਾ। ਇਸ ਕਰਕੇ ਬੱਚੇ ਦੀ ਭਾਸ਼ਾਈ ਉਚਾਰਨ ਨੂੰ ਦਰੁਸਤ ਕਰਨ ਦੇ ਲਈ ਸਪੀਕਿੰਗ ਦੇ ਉੱਤੇ, ਮਾਂ ਬੋਲੀ ਦੀ ਸਪੀਕਿੰਗ ਦੇ ਉੱਤੇ ਵੀ ਟੀਚਰ ਨੂੰ ਜ਼ੋਰ ਦੇਣਾ ਪੈਂਦਾ। ਇਹ ਸਕਿੱਲ ਉਹਨੂੰ ਗ੍ਰਹਿਣ ਕਰਨ ਦੇ ਲਈ ਦੀ ਪ੍ਰੋਪਰ ਟ੍ਰੇਨਿੰਗ ਚਾਹੀਦੀ ਹੈ। ਦੇਖੋ ਦੋ ਤਰ੍ਹਾਂ ਦੀਆਂ ਸਕਿੱਲਸ ਨੇ, ਜੇ ਅਸੀਂ ਇਹਨਾਂ ਚਾਰ ਸਕਿੱਲਸ ਨੂੰ ਦੋ ਕੈਟੇਗਰੀਜ਼ ਦੇ ਵਿੱਚ ਵੰਡਣਾ ਹੋਵੇ, ਇੱਕ ਕੈਟੇਗਰੀ ਅਸੀਂ ਬਣਾਵਾਂਗੇ ਰਿਸੈਪਟਿਵ ਸਕਿੱਲਸ ਨੇ, ਜਾਂ ਉਹਨੂੰ ਪੈਸਿਵ ਸਕਿੱਲਸ ਕਹਾਂਗੇ, ਰਿਸੈਪਟਿਵ ਔਰ ਪੈਸਿਵ ਸਕਿੱਲਸ। ਇੱਕ ਸਕਿੱਲਸ ਨੇ ਜਿਹੜੀਆਂ ਐਕਟਿਵ ਨੇ ਤੇ ਪ੍ਰੋਡਕਟਿਵ ਨੇ, ਜਾਂ ਐਕਸਪ੍ਰੈਸਿਵ ਸਕਿੱਲਸ ਨੇ। ਹੁਣ ਜਿਹੜੀਆਂ ਰਿਸੈਪਟਿਵ ਜਾਂ ਪੈਸਿਵ ਸਕਿੱਲਸ ਨੇ ਉਹ ਕਿਹੜੀਆਂ ਨੇ, ਜਿਹਦੇ ਵਿੱਚ ਵਿਦਿਆਰਥੀ ਐਕਟਿਵ ਨਹੀਂ ਹੈ,
एक्टिव मानसिक तौर ते तो एक्टिव है, ऐसी नहीं गल कि जो लिसनिंग करता उदों भी एक्टिव हों, पर उस घड़ी वो रिसीव कर रहा किसी चीज़ को, वो रिसेप्टिव है, वो रिसीव कर रहा जो वो पढ़ता है, रीडिंग है ये भी रिसेप्टिव है, पर जिहड़ी स्पीकिंग है ते राइटिंग है ये प्रोडक्टिव स्किल है, क्योंकि इहदे विच उन्हें एक वाक बनाउना है, वाक जनरेट करना, तो फिर उन्हें वाक प्रगट करना, फिर उन्हें वाक कम्युनिकेट करना। देखो शब्द जेड़े है तो सांझे होंगे, वोकैबलरी भाषा की सांझी होंगी है, पर सेंटेंस आपो अपना होंगे। हालांकि जेड़े चॉम्स्की ने भी कहा कि कुछ कर्नल सेंटेंस होंगे है, जेड़े बड़े कुछ किसी भाषा के मुढ़ले वाक होंगे, जेड़े हूबहू साढ़े मन च पए होंगे है, पर फिर भी जो असं अपनी गल कहनी होंगी है असी वाकों की तोड़ फोड़ करते हैं, असी नवे वाक घड़ते हैं। जे तुहानू कोई किसी वेले कोई प्रॉब्लम आ, तुसी अपनी प्रॉब्लम एक्सप्रेस करनी है, तुसी उहदे लई अपने वाक घड़ोगे। सुरजीत पात्र का जिहड़ा शेर आ वो इस पक्ष तो मैनूं बड़ा कई बार चंगा लगता, वो ये कहिंदा कि ये शब्द मेरे नहीं, सुरजीत पात्र का जिहड़ा शेर आ वो कहिंदा ये शब्द मेरे नहीं पर ये वाक मेरा है। सो वाक अपना हुंदा। सो मैं गल कर रहा सी कि जिहड़ी स्पीकिंग आ उहदे विच जिहड़ा है उहदे प्रति उहनूं जिहड़ी आ करैक्ट जिहड़ी सिखाउणी पैंदी है, धुनी व्यौंत भाषा दी फोनोलॉजी, भाषा दी शब्दावली ते भाषाई वाक, जिहड़ा भाषाई इत्थे फिर तिन्ने आस्पैक्ट जिहड़े ग्रामर दे आ उहदी ट्रेनिंग जिहड़ी आ धुनी तों लै के वाक तक उहदी प्रॉपर ट्रेनिंग जिहड़ी आ इत्थे जरूरी आ, धुनिया का ठीक उचारण करे, वो शब्दों का ठीक उचारण करे, तो उन्होंने वाक बनतर की सोची हो ठीक वाक बनावे। हुण इहदे विच जिहड़ा भाषा का फोनैटिक आस्पैक्ट है दैट इज वेरी इंपॉर्टेंट, उचारण दे विच खास तौर पर पंजाबी दे कॉन्टेक्सट दे विच तां इह बहुत ही इंपॉर्टेंट है, बहुत इंपॉर्टेंट इस करके आ क्योंकि जिहड़ी पंजाबी दी फोनोलॉजी आ इह बहुत कॉम्पलैक्स है ते बड़ी विशेष है। विशेष इस करके आ कि जिहड़ी पंजाबी दी धुनी व्यौंत आ इहदियां जिहड़ियां विशेषतावां ने, इहदियां कुछ ऐसियां विशेषतावां ने जिहड़ियां हिंदुस्तान दी किसे भाषा च नहीं है। पंजाबी जिहड़ी है इट इज़ ए टोनल लैंग्वेज, पंजाबी जिहड़ी है सुरात्मक भाषा है। असीं जदों बच्चे नूं भाषा स्पीकिंग दे विच धुनिया की रेकोगनीशन कराउणी है, जां खास तौर पर किसी कह लो किसी ने पंजाबी दूजी भाषा वजों पढ़नी है, मान लो पंजाबी नहीं है बच्चा, वो बच्चा जिहड़ा किसी दूसरे सूबे का आ, उहदी मां बोली कोई होर आ, उदों जदों असीं धुनिया नूं रेकोगनाइज करनी आ कराउणी आ तां उहदे विच ये फोनैटिक आस्पैक्ट बड़ा इंपॉर्टेंट है। तो जिवें मैं दस्सिया कि पंजाबी इज ए टोनल लैंगुएज, भाषा दियां खंडी धुनिया अखंडी धुनिया इन्हां दी जाण पछाण उत्थे कराउणी बहुत जरूरी है। जिवें पंजाबी दे विच दो तरह दियां धुनियां ने, खंडी धुनियां ने एक अखंडी धुनियां ने। खंडी धुनियां वो हुंदियां जिहड़ियां भाषा दे विच सुतंत्र तौर ते विचरण दे समर्थ हुंदियां, जिन्हों भाषाई उचारण दे विचों खंड खंड करके वेख्या जा सकता है, ये स्वर ते व्यंजन हुंदे। दूजे पासे जिहड़ियां अखंडी धुनियां ने जिन्हां विचों मैं एक दी गल कर रिहा सुर दी, सुर जिहड़ी आ और इस तो बिना वाक सुर, उस तो बिना नासिकता ते बल, ये अखंडी धुनिया ने पंजाबी दी। मैं इत्थे ज्यादा सुर की गल करूंगा क्योंकि सुर जिहड़ी आ वो सब तो इंपॉर्टेंट आस्पैक्ट आ पंजाबी भाषा की लर्निंग दे पॉइंट ऑफ व्यू तो, पंजाबी भाषा नू एज दियां लिंग्विस्टिक स्किल्स जिहड़ियां ग्रहण करनियां उस प्रसंग दे विच। हुण सुर की है पहले इहनू थोड़ा जिहा डिस्कस कर लईए, टोन नू देखो मैं पहला कह चुका कि जिहड़ियां इंडो एरियन लैंग्वेजेस ने उहदे विचों मतलब पंजाबी टोनल आ, ते हिंदुस्तान दी कोई होर भाषा टोनल नहीं, इंटोनेशन ते हर भाषा च हुंदी है, वाक सुर हुंदी आ, पर जिहड़ी टोन आ उह केवल पंजाबी दे विच आ, इस तों बिना जिहड़ियां चाइनीज वगैरह जिहड़ियां इन्हां च टोन हैगी आ। हुण टोन की आ, तुसीं इह देखो कि पंजाबी जिहड़ी आ ना इहदे विच इक सुर आ, उहनूं मैं थोड़ा सौखे शब्दां च दसना चाहूंगा कि टेक्निकली भी दसूंगा थोड़ा सौखा करके भी दसूंगा। सौखे शब्दों भी असी सुर एक शब्द नूं किस
ਲਹਿਜ਼ੇ ਚ ਉਚਾਰਿਆ ਉਹ ਲਹਿਜ਼ਾ ਉਹਦੇ ਅਰਥਾਂ ਨੂੰ ਬਦਲ ਦਿੰਦਾ, ਉਹ ਲਹਿਜ਼ਾ ਉਹਦੇ ਅਰਥਾਂ ਨੂੰ ਬਦਲ ਦਿੰਦਾ। ਜਿਵੇਂ ਅਸੀਂ ਕਹਿੰਦੇ ਹਾਂ ਇੱਕ ਸ਼ਬਦ ਬਾਹਰ, ਬਾਹਰ ਤੇ ਬਾਹਰ ਐਕਚੁਅਲੀ ਹੈਗਾ ਬਾਹਰ, ਹਨਾ, ਇੱਕ ਹੈਗਾ ਬਾਹਰ, ਫਿਰ ਇੱਕ ਸ਼ਬਦ ਅਸੀਂ ਕਹਿੰਦੇ ਬਹਾਰ, ਹੈ ਜਿਵੇਂ ਬਹਾਰ ਆ, ਬਾਰ ਬਹਾਰ ਤੇ ਬਾਰ, ਮਾਲਵੇ ਦੇ ਵਿੱਚ ਦਰਵਾਜ਼ੇ ਨੂੰ ਬਾਰ ਕਹਿੰਦੇ ਆ, ਅਸੀਂ ਕਹਿੰਦੇ ਹਾਂ ਵੀ ਬਾਰ ਖੋਲਦੇ ਬਾਹਰ ਬਹਾਰ ਆਈ ਹੈ। ਹੁਣ ਤੁਸੀਂ ਦੇਖੋ ਇਹਦੇ ਵਿੱਚ ਐਕਚੁਅਲੀ ਇਹਨਾਂ ਤਿੰਨਾਂ ਸ਼ਬਦਾਂ ਦੇ ਵਿੱਚ ਤਿੰਨ ਧੁਨੀਆਂ ਹੀ ਕਾਰਜਸ਼ੀਲ ਨੇ, ਬਾ ਆ ਤੇ ਰ, ਬਾਰ ਬਾਰ ਤੇ ਬਾਰ। ਪਰ ਇਹਨਾਂ ਤਿੰਨਾਂ ਦੇ ਵਿੱਚ ਸੁਰ ਦਾ ਫਰਕ ਹੈ। ਉਹ ਜਿਹੜੀ ਸੁਰ ਆ ਉਹਨੇ ਇੱਕੋ ਸ਼ਬਦ ਦੇ ਤਿੰਨ ਅਰਥ ਬਣਾ ਦਿੱਤੇ। ਜਦੋਂ ਅਸੀਂ ਬਾਰ ਕਹਿੰਦੇ, ਬਾਰ ਬੱਬਾ, ਕੰਨਾ ਰਾਰਾ, ਬਾਰ ਇਹਦਾ ਅਰਥ ਹੈ ਦਰਵਾਜ਼ਾ। ਜਦੋਂ ਮੈਂ ਕਹਿੰਦਾ ਬਾਹਰ ਤੇ ਇੱਥੇ ਬਾਹਰ ਦਾ ਮਤਲਬ ਹੈ ਆਊਟ, ਤੇ ਜਦੋਂ ਮੈਂ ਕਹਿੰਦਾ ਬਾਹਰ ਉਹਦਾ ਮਤਲਬ ਹੈ ਸਪਰਿੰਗ, ਜਿਹੜੀ ਬਸੰਤ ਦੇ ਵਿੱਚ ਆਉਂਦੀ ਹੈ ਬਹਾਰ। ਸੋ ਇਹ ਜਿਹੜੀ ਸੁਰ ਆ ਇਹ ਕੇਵਲ ਪੰਜਾਬੀ ਦੇ ਵਿੱਚ, ਔਰ ਇਹ ਅਸਰ ਅੰਦਾਜ਼ ਹੁੰਦੀ ਹੈ ਪੰਜਾਬੀ ਦੇ ਵਿੱਚ ਜਿਹੜੀਆਂ ਸਾਡੀਆਂ ਵਾਇਸਡ ਐਸਪੀਰੇਟ ਫੋਨੀਮਸ ਸੀਗੀਆਂ, ਨਾਦੀ ਮਹਾਂਪ੍ਰਾਣ ਧੁਨੀਆਂ, ਤੇ ਜਿਹੜਾ ਪੰਜਾਬੀ ਦੇ ਵਿੱਚ ਹਾ ਆ ਗਲੋਟਲ ਹਾ, ਇਹਦੇ ਉੱਤੇ ਸੁਰ ਨੇ ਅਸਰ ਪਾਇਆ ਤੇ ਪੰਜਾਬੀ ਦੇ ਵਿੱਚ ਜਿਹੜੀਆਂ ਪੰਜ ਸਾਡੀਆਂ ਨਾਦੀ ਮਹਾਂਪ੍ਰਾਣ ਧੁਨੀਆਂ ਸੀ ਉਹ ਪੰਜਾਬੀ ਦੇ ਵਿੱਚੋਂ ਲੋਪ ਹੋ ਗਈਆਂ। ਸਾਰੀ ਪੰਜਾਬੀ ਚੋਂ ਤਾਂ ਨਹੀਂ ਹੋਈਆਂ, ਜਿਹੜੀਆਂ ਲਹਿੰਦੇ ਪੰਜਾਬ ਦੀਆਂ ਕੁਝ ਉਪ ਬੋਲੀਆਂ ਨੇ ਉਹਨਾਂ ਚ ਹੈਗੀਆਂ ਵੀ ਨੇ, ਪਰ ਜਿਹੜਾ ਪੂਰਬੀ ਪੰਜਾਬ ਹੈ ਖਾਸ ਤੌਰ ਤੇ ਪੁਆਧੀ ਨੂੰ ਛੱਡ ਕੇ, ਉਹਦੇ ਵਿੱਚੋਂ ਜਿਹੜੀਆਂ ਇਹ ਪੰਜ ਨਾਦੀ ਮਹਾਂਪ੍ਰਾਣ ਧੁਨੀਆਂ ਇਹਨਾਂ ਦਾ ਲੋਪ ਹੋਇਆ। ਹੁਣ ਜਦੋਂ ਜਿਹੜਾ ਪੰਜਾਬੀ ਦਾ ਬੁਲਾਰਾ ਹੈ ਜਾਂ ਉਹਨੂੰ ਤਾਂ ਬੋਲਣ ਚ ਕੋਈ ਸਮੱਸਿਆ ਨਹੀਂ ਆਉਂਦੀ ਤੇ ਸਮਝਣ ਚ ਵੀ ਨਹੀਂ ਆਉਂਦੀ, ਪਰ ਜਿਹੜਾ ਕੋਈ ਕਹਿ ਲਓ ਪੰਜਾਬੀ ਨੂੰ ਐਜ਼ ਅ ਸੈਕੰਡ ਲੈਂਗੁਏਜ ਪੜ੍ਹੇਗਾ ਉਹਦੇ ਲਈ ਇਹ ਬੜਾ ਹੀ ਕਹਿ ਲਓ ਬੜਾ ਹੀ ਕੰਪਲੀਕੇਟਡ ਮਸਲਾ ਬਣ ਜਾਂਦਾ। ਕੰਪਲੀਕੇਟਡ ਮਸਲਾ ਇਸ ਕਰਕੇ ਬਣਦਾ ਹੈ ਕਿ ਲਿਖਿਆ ਹੁੰਦਾ ਹੈ ਘੱਗਾ ਰਾਰਾ ਘਰ, ਠੀਕ ਹੈ ਜੀ, ਇਹਨੂੰ ਜਰਾ ਧਿਆਨ ਨਾਲ ਸਮਝੋ। ਇਹ ਪੰਜ ਅੱਖਰ ਯਾਦ ਰੱਖੋ, ਘੱਗਾ, ਝੱਜਾ, ਢੱਡਾ, ਧੱਦਾ, ਭੱਬਾ, ਇਹ ਪੰਜ ਅੱਖਰ ਨੇ ਜਿਨ੍ਹਾਂ ਦਾ ਉਚਾਰਨ ਸੇਮ ਨਹੀਂ ਰਹਿੰਦਾ, ਉਚਾਰਨ ਵੱਖੋ ਵੱਖਰਾ ਹੋ ਜਾਂਦਾ। ਇਹ ਐਕਚੁਅਲੀ ਪੰਜ ਧੁਨੀਆਂ ਸੀਗੀਆਂ ਜਿਨ੍ਹਾਂ ਦਾ ਉਚਾਰਨ ਸੀ ਘਾ, ਝਾ, ਢਾ, ਧਾ ਤੇ ਭਾ। ਇਹ ਪੰਜਾਬੀ ਚ ਹੋ ਗਈਆਂ ਗਾਇਬ, ਨਾ ਅਸੀਂ ਘਾ ਉਚਾਰਦੇ ਹਾਂ, ਨਾ ਅਸੀਂ ਝਾ ਉਚਾਰਦੇ ਹਾਂ, ਨਾ ਅਸੀਂ ਢਾ ਉਚਾਰਦੇ ਹਾਂ, ਨਾ ਧਾ ਤੇ ਨਾ ਭਾ। ਤੁਸੀਂ ਦੇਖੋ ਅਸੀਂ ਕਦੇ ਵੀ ਘਰ ਨਹੀਂ ਕਹਿੰਦੇ, ਘਰ ਕੋਈ ਕਹਿੰਦਾ ਘਰ, ਅਸੀਂ ਕਹਿੰਦੇ ਘਰ। ਅਸੀਂ ਢੋਲ ਨਹੀਂ ਕਹਿੰਦੇ ਢੋਲ, ਜਿਵੇਂ ਹਿੰਦੀ ਚ ਕਹਿੰਦੇ ਨਾ ਢੋਲ, ਅਸੀਂ ਨਹੀਂ ਕਹਿੰਦੇ ਢੋਲ, ਅਸੀਂ ਕਹਿੰਦੇ ਆ ਢੋਲ, ਅਸੀਂ ਕਹਿੰਦੇ ਢੋਲ। ਸਰ ਜਿਹੜਾ ਗੱਗਾ ਹੈ ਇਹ ਲਹਿੰਦੀ ਭਾਸ਼ਾ ਵਿੱਚ ਉਚਾਰਿਆ ਜਾਂਦਾ, ਪਰ ਇੱਥੇ ਲਹਿੰਦੀ ਵਿੱਚ ਬੋਲਦੇ ਘਰ, ਘਰ ਆ ਜਾਵੋ, ਮੇਰਾ ਢੋਲ, ਮੇਰਾ ਢੋਲ। ਤੁਸੀਂ ਆਪਣਾ ਉਹ ਕਰ ਲਓ, ਹੁਣ ਮਿਊਟ ਕਰ ਲਓ, ਮੈਂ ਦੱਸਦਾ। ਮੈਂ ਹੁਣੇ ਹੀ ਜਗਰੂਪ ਸਿੰਘ ਜੀ ਦੱਸ ਕੇ ਹਟਿਆ ਕਿ ਜਿਹੜਾ ਪੂਰਬੀ ਪੰਜਾਬ ਮੈਂ ਕਿਹਾ, ਤੇ ਪੂਰਬੀ ਪੰਜਾਬ ਦਾ ਮਤਲਬ ਹੈ ਭਾਰਤੀ ਪੰਜਾਬ, ਤੇ ਜਿਹੜੀ ਲਹਿੰਦੀ ਆ, ਲਹਿੰਦੀ ਦਾ ਮਤਲਬ ਹੈ ਪਾਕਿਸਤਾਨੀ ਪੰਜਾਬ, ਤੇ ਮੈਂ ਇਹ ਕਹਿ ਹਟਿਆ ਵੀ ਲਹਿੰਦੀ ਪੰਜਾਬ ਦੇ ਪੰਜਾਬੀ ਜਿਹੜੀ ਆ, ਲਹਿੰਦੇ ਪੰਜਾਬ ਦੇ ਵਿੱਚ ਇਹ ਧੁਨੀਆਂ ਹੈਗੀਆਂ ਨੇ, ਈਵਨ ਡੋਗਰੀ ਦੇ ਵਿੱਚ ਇਹ ਧੁਨੀਆਂ ਹੈਗੀਆਂ ਨੇ। ਡੋਗਰੀ ਜਿਹਨੂੰ ਕਿ ਹੁਣ ਭਾਵੇਂ ਭਾਰਤੀ ਸੰਵਿਧਾਨ ਦੇ ਵਿੱਚ ਵੱਖਰੀ ਭਾਸ਼ਾ ਮੰਨ ਲਿਆ ਗਿਆ, ਪਰ ਕਿਸੇ ਵੇਲੇ ਉਹਨੂੰ ਅਸੀਂ ਪੰਜਾਬੀ ਦੀ ਉਪ ਬੋਲੀ ਕਹਿੰਦੇ ਰਹੇ ਹਾਂ, ਔਰ ਅਜੇ ਵੀ ਭਾਸ਼ਾ ਵਿਗਿਆਨੀ ਜਿਹੜੇ ਆ ਬਹੁਤ ਸਾਰੇ, ਅਸੀਂ ਸਮਝਦੇ ਹਾਂ ਕਿ ਪੰਜਾਬੀ ਦੀ ਇੱਕ ਉਪ ਭਾਸ਼ਾ ਹੀ ਆ, ਉਹਦੇ ਵਿੱਚ ਵੀ ਹੈਗੀ ਆ, ਈਵਨ ਪੁਆਧੀ ਦੇ ਵਿੱਚ, ਈਵਨ ਪੰਜਾਬੀ ਦੇ ਕੁਝ ਜਿਹੜੇ ਕਬੀਲੇ ਆ ਪੰਜਾਬ ਦੇ, ਕੁਝ ਟ੍ਰਾਈਬਸ ਆ ਜਿਵੇਂ ਰਾ, ਸਿੱਖ ਵਗੈਰਾ, ਉਹਨਾਂ ਦੇ ਵਿੱਚ ਵੀ ਇਹ ਧੁਨੀਆਂ ਜਿਹੜੀਆਂ ਨਾਦੀ ਮਹਾਂਪ੍ਰਾਣ ਧੁਨੀਆਂ ਜਿਹੜੀਆਂ ਉਹ ਹੈਗੀਆਂ ਨੇ। ਈਵਨ ਜਿਹੜੇ ਸੰਤ ਸਿੰਘ ਮਸਕੀਨ ਹੋਣਾ ਦੀ ਤੁਸੀਂ ਕਿਤੇ ਕਥਾ ਸੁਣੋ,
ਉਹ ਜਦੋਂ ਕਥਾ ਕਰਦੇ ਆ ਉਹ ਇਹ ਧੁਨੀਆਂ ਉਚਾਰਦੇ ਆ, ਉਹ ਧਰਮ ਨਹੀਂ ਕਹਿੰਦੇ, ਉਹ ਧਰਮ ਕਹਿੰਦੇ। ਮੈਂ ਇਹ ਨਹੀਂ ਕਹਿ ਰਿਹਾ ਕਿ, ਮੈਂ ਕਹਿ ਰਿਹਾ ਕਿ ਪੂਰਬੀ ਪੰਜਾਬ ਦੇ ਵਿੱਚ ਜਿਹੜੀਆਂ ਬਹੁਤੀਆਂ ਪੰਜਾਬੀ ਦੀਆਂ ਬੋਲੀਆਂ ਨੇ, ਖਾਸ ਤੌਰ 'ਤੇ ਮਾਝੀ, ਮਲਵਈ ਅਤੇ ਦੁਆਬੀ, ਇਹਨਾਂ ਦੇ ਵਿੱਚ ਇਹਨਾਂ ਧੁਨੀਆਂ, ਇਹਨਾਂ ਦਾ ਲੋਪ ਹੋਇਆ, ਇਹਨਾਂ ਦਾ ਲੋਪ ਹੋਇਆ ਅਤੇ ਉੱਥੇ ਸੁਰਸ ਸੁਰ ਆਈ ਹੈ। ਅਤੇ ਉਸ ਸੁਰ ਨੂੰ ਮੈਂ ਸਮਝਾ ਰਿਹਾ ਹੁਣ, ਜਿਵੇਂ ਤੁਸੀਂ ਦੱਸਿਆ ਕਿ ਲਹਿੰਦੀ ਦੇ ਵਿੱਚ ਉਹ ਢੋਲ ਕਹਿੰਦੇ ਆ, ਪਰ ਮਾਝੀ ਦੇ ਵਿੱਚ ਢੋਲ ਕਹਿੰਦੇ ਆ, ਠੀਕ। ਹੁਣ ਮਾਝੀ ਦੇ ਵਿੱਚ ਹੁੰਦਾ ਕੀ ਹੈ, ਜਦੋਂ ਹੁਣ ਤੁਸੀਂ ਮੈਨੂੰ ਨਹੀਂ ਪਤਾ ਤੁਸੀਂ ਕਿਸ ਇਲਾਕੇ ਨੂੰ ਬਿਲੋਂਗ ਕਰਦੇ ਹੋ, ਮਾਝੇ, ਮਾਲਵੇ ਅਤੇ ਦੁਆਬੇ ਵਾਲੇ, ਇਹ ਹੁਣ ਕੀ ਕਰਦੇ ਆ, ਕਿਉਂਕਿ ਮਾਝਾ ਤੇ ਬਹੁਤ ਵੱਡਾ ਏਰੀਆ ਰਿਹਾ, ਕਿਉਂਕਿ ਲਾਹੌਰ ਦੇ ਵਿੱਚ ਵੀ ਜਿਹੜਾ ਉਹ ਮਾਝਾ ਹੀ ਆ, ਤੇ ਜਿਹੜੀ ਤੁਸੀਂ ਲਹਿੰਦੀ ਦੀ ਗੱਲ ਕਰ ਰਹੇ ਹੋ ਇਹ ਮੁਲਤਾਨ ਵੱਲ ਦਾ ਏਰੀਆ ਹੈ। ਹੁਣ ਉੱਥੇ ਹੈਗਾ ਜਿਵੇਂ ਗੁਰੂ ਨਾਨਕ ਸਾਹਿਬ ਦੀ ਜਿਹੜੀ ਜਪਜੀ ਸਾਹਿਬ, ਉਹਦੇ ਵਿੱਚ ਵੀ ਹੋਸੀ ਵੀ ਸੱਚ ਆਇਆ, ਭੱਬੇ ਨੂੰ ਬਿਹਾਰੀ ਪਾ ਕੇ ਹੋਸੀ ਵੀ ਸੱਚ, ਪਰ ਅਸੀਂ ਮਾਝੇ ਵਾਲੇ ਕੀ ਪੜ੍ਹਦੇ, ਅਸੀਂ ਪੜ੍ਹਦੇ ਹੋਸੀ ਭੀ ਸੱਚ, ਉਹ ਹੋਸੀ ਵੀ ਸੱਚ ਨਹੀਂ ਪੜ੍ਹਦਾ ਕੋਈ ਵੀ। ਤੁਸੀਂ ਦੇਖ ਲਓ, ਚਾਹੇ ਟਕਸਾਲ ਦਾ ਪਾਠ ਸੁਣ ਲਓ, ਚਾਹੇ ਤੁਸੀਂ ਦਰਬਾਰ ਸਾਹਿਬ ਤੋਂ ਵੀ ਜਦੋਂ ਪਾਠ ਹੁੰਦਾ, ਉਹ ਹੋਸੀ ਭੀ ਸੱਚ ਹੀ ਪੜ੍ਹਦੇ, ਕੋਈ ਨੋ ਬੜੀ ਆਰਟੀਕੁਲੇਟ ਹੋਸੀ ਵੀ ਸੱਚ। ਤਾਂ ਲਹਿੰਦੇ ਪੰਜਾਬ ਦੇ ਵਿੱਚ ਜ਼ਰੂਰ ਤੁਸੀਂ, ਉਹ ਤੁਹਾਡੀ ਗੱਲ ਠੀਕ ਆ, ਲਹਿੰਦੇ ਪੰਜਾਬ ਦੇ ਵਿੱਚ ਇਹ ਧੁਨੀਆਂ ਹੈਗੀਆਂ, ਪਰ ਜਿਹੜੀ ਇਸ ਵੇਲੇ ਪ੍ਰਾਇਮਰਲੀ ਪੂਰਬੀ ਪੰਜਾਬ ਦੀ ਪੰਜਾਬੀ ਆ, ਇਹਦੇ ਵਿੱਚ ਇਹ ਧੁਨੀਆਂ ਜਿਹੜੀਆਂ ਨੇ ਉਹਨਾਂ ਦਾ ਲੋਪ ਹੋ ਗਿਆ। ਹੁਣ ਗੱਲ ਇੰਟਰਸਟਿੰਗ ਇਹਦੇ 'ਚ ਇਹ ਵੀ, ਜੇ ਲੋਪ ਹੋਇਆ ਤੇ ਉਹਦੀ ਜਗ੍ਹਾ ਸੁਰ ਆ ਗਈ, ਤੇ ਸੁਰ ਕਿੰਜ ਆਉਂਦੀ ਆ, ਜਿਵੇਂ ਹੁਣ ਤੁਸੀਂ ਐਂ ਸਮਝੋ ਵੀ ਅਸੀਂ ਲਿਖਦੇ ਹਾਂ ਘਰ, ਜਦੋਂ ਅਸੀਂ ਘਰ ਲਿਖਦੇ ਹਾਂ ਉੱਥੇ ਜਿਹੜਾ ਘੱਗੇ ਦਾ ਉਚਾਰਨ ਆ ਉਹ ਕੱਕਾ ਕਾ ਆ ਤੇ ਆ ਦੇ ਉੱਤੇ ਨੀਵੀਂ ਸੁਰ ਆ ਤੇ ਫਿਰ ਅੱਗੇ ਰਾ ਆ, ਠੀਕ। ਤੋ ਐਕਚੁਲੀ ਉਹ ਕਾ ਆ ਤੇ ਰਾ ਹੀ ਆ, ਬਸ ਨਾਲ ਇੱਕ ਸੁਰ ਆਉਂਦੀ ਹੈ ਕਾ ਆ ਰ, ਤੇ ਜਿਸ ਕਰਕੇ ਬਣ ਜਾਂਦਾ ਘਰ। ਪਰ ਇਹ ਘੱਗਾ ਜਦੋਂ ਆਉਂਦਾ ਹੈ ਮਾਘੀ ਦੇ ਵਿੱਚ, ਮਾਘੀ ਸ਼ਬਦ ਜਦੋਂ ਅਸੀਂ ਕਹਿੰਦੇ ਹਾਂ ਮੰਮੇ ਕੰਨਾ ਘੱਗੇ ਵਿਆਰੀ, ਤਾਂ ਤੁਸੀਂ ਦੇਖੋ ਉਸੇ ਘੱਗੇ ਦਾ ਉਚਾਰਨ ਗੱਗੇ ਵਰਗਾ ਹੋ ਜਾਂਦਾ। ਘਰ ਦੇ ਵਿੱਚ ਉਹਦਾ ਉਚਾਰਨ ਕਾ ਦੇ ਨੇੜੇ ਆ ਕਾ, ਤੇ ਜਦੋਂ ਅਸੀਂ ਮਾਘੀ ਕਿਹਾ ਉੱਥੇ ਉਹਦਾ ਉਚਾਰਨ ਕਿੱਥੇ ਚਲਾ ਗਿਆ ਗਾ। ਇਸੇ ਤਰ੍ਹਾਂ ਸ਼ਬਦ ਤੁਸੀਂ ਕਹੋ ਮਾਘ, ਮਾਘ ਮਹੀਨਾ, ਜਿਵੇਂ ਮਾਘ ਮਘਾ, ਮਘਾ ਸ਼ਬਦ ਆ ਮੰਮਾ ਘੱਗੇ ਕੰਨਾ ਮਘਾ। ਇਸੇ ਤਰ੍ਹਾਂ ਝੱਜਾ ਸ਼ਬਦ, ਝੱਜਾ ਹੈ, ਝੱਜਾ ਜਦੋਂ ਸ਼ੁਰੂ ਚ ਆਉਂਦਾ ਜਿਵੇਂ ਸ਼ਬਦ ਹੈ ਝਰਨਾ, ਝਰਨਾ, ਤੇ ਉੱਥੇ ਝੱਜੇ ਦਾ ਉਚਾਰਨ ਜਿਹੜਾ ਉਹ ਚੱਚੇ ਦੇ ਨੇੜੇ ਹੈ, ਤੇ ਅਸਲ ਚ ਹੈਗਾ ਚ ਆ ਦੇ ਉੱਤੇ ਨੀਵੀਂ ਸੁਰ ਆ ਚ ਆ ਰਾ ਨਾ ਝਰਨਾ। ਪਰ ਉਹੀ ਝੱਜਾ ਜਦੋਂ ਵਿੱਚ ਆਉਂਦਾ ਜਾਂ ਐਂਡ ਚ ਆਉਂਦਾ ਤਾਂ ਉਹਦਾ ਉਚਾਰਨ ਜੱਜੇ ਵਰਗਾ ਹੋ ਜਾਂਦਾ, ਜਿਵੇਂ ਮਾਝਾ, ਮਾਝਾ, ਮਾਝੀ, ਸੁਝਾ, ਸੁਝਾ, ਉਹਦੇ ਵਿੱਚ ਉਹਦਾ ਉਚਾਰ ਜੱਜੇ ਵਰਗਾ। ਤੋ ਹੋਇਆ ਕਿ ਜਿਹਨਾਂ ਜਿਹਨਾਂ ਏਰੀਆ ਦੀ ਮੈਂ ਗੱਲ ਕੀਤੀ ਆ, ਪ੍ਰਾਇਮੇਰਲੀ ਜਿਹੜੇ ਡੋਮੀਨੇਟਿੰਗ ਏਰੀਆਜ਼ ਨੇ ਪੂਰਬੀ ਪੰਜਾਬ ਦੇ, ਉਹਦੇ ਵਿੱਚ ਇਹਨਾਂ ਪੰਜ ਜਿਹੜੀਆਂ ਵੋਇਸ ਡੈਸਪੀਰੇਟਸ ਜਿਹੜੀਆਂ ਨੇ ਉਹਨਾਂ ਦਾ ਲੋਪ ਹੋਇਆ, ਉਹਦੀ ਜਗ੍ਹਾ ਸੁਰ ਨੇ ਲਈ, ਤੇ ਉਹ ਜਿਹੜੀ ਸੁਰ ਆ ਦੈਟ ਇਜ਼ ਵੈਰੀ ਇੰਪੋਰਟੈਂਟ, ਕਿ ਉਹ ਜਦੋਂ ਭਾਸ਼ਾ ਸਿੱਖਣੀ ਆ ਤੇ ਉਹ ਜਿਹੜਾ ਇੱਕ ਮੰਨ ਲਓ ਵਿਦੇਸ਼ੀ ਕੋਈ ਬੱਚਾ ਏ ਜਿਹੜਾ ਪੰਜਾਬੀ ਸਿੱਖਣ ਲੱਗੂਗਾ, ਅਸੀਂ ਉਹਨੂੰ ਘੱਗਾ ਸਿਖਾਉਣਾ ਹਾਂਜੀ, ਤੇ ਉਹਨੇ ਦੇਖਣਾ ਵੀ ਇੱਕ ਜਗ੍ਹਾ ਘੱਗੇ ਦਾ ਉਚਾਰਨ ਘਰ ਆ ਘਰ, ਇੱਕ ਜਗ੍ਹਾ ਉਹਦਾ ਮਾਘੀ ਉੱਥੇ ਗਾ ਹੋ ਗਿਆ, ਇਹ ਕਿਉਂ ਹੁੰਦਾ। ਜਿੰਨਾ ਚਿਰ ਤੱਕ ਸੁਰ ਦੀ ਆਈਡੈਂਟੀਫਿਕੇਸ਼ਨ ਨਹੀਂ ਹੁੰਦੀ ਉਹਦੇ ਲਈ ਇਸ ਚੀਜ਼ ਨੂੰ ਅੰਡਰਸਟੈਂਡ ਕਰਨਾ ਬੜਾ ਕਨਫਿਊਜ਼ਿੰਗ ਰਹੇਗਾ। ਇਸ ਕਰਕੇ ਜਦੋਂ ਅਸੀਂ ਗੱਲ ਕਰਨੀ ਹੈ ਸਪੀਕਿੰਗ ਵਾਲੇ ਆਸਪੈਕਟ ਦੀ, ਤਾਂ ਇਹਨਾਂ ਧੁਨੀਆਂ ਦੀ ਸੁਰ ਦੀ ਖਾਸ ਤੌਰ ਤੇ ਰਿਕੋਗਨੀਸ਼ਨ ਕਰਾਉਣੀ ਇਹ ਬਹੁਤ ਜ਼ਰੂਰੀ ਆ। ਔਰ ਮੇਰੇ ਖਿਆਲ ਦੇ ਵਿੱਚ ਜਿਹੜੇ ਪੰਜਾਬ ਦੇ ਬੱਚੇ ਵੀ ਆ, ਜਿਹੜੇ ਪੰਜਾਬੀ ਬੱਚੇ ਵੀ ਆ, ਉਹਨਾਂ ਨੂੰ ਵੀ ਧੁਨੀ ਦੀ ਜਿਹੜੀ ਇਹ ਸੁਰ ਦੀ ਰਿਕੋਗਨੀਸ਼ਨ ਆਮ ਜਿਹੜੀ ਆ ਇਹ ਬਹੁਤ ਜ਼ਰੂਰੀ ਆ ਕਰਾਉਣੀ। ਫਿਰ ਇਹਦੀਆਂ ਕੁਝ ਇੱਕ ਦੋ ਐਗਜ਼ਾਮਪਲਸ ਹੋਰ ਦੇਖਦੇ, ਜਿਵੇਂ ਭੱਬੇ ਨਾਲ ਦੇਖ ਲਓ ਭਾਰ,
ਭੱਬੇ ਕੰਨਾ ਰਾਰਾ ਭਾਰ ਤੇ ਫਿਰ ਹੈ ਦੂਜੇ ਪਾਸੇ ਭੱਬਾ ਜਦੋਂ ਐਂਡ ਚ ਆਏਗਾ ਲਾਭ ਲੱਲੇ ਕੰਨਾ ਭੱਬਾ ਲਾਭ ਹੁਣ ਭਾਰ ਦੇ ਵਿੱਚ ਭੱਬੇ ਦਾ ਉਚਾਰਨ ਦੇਖੋ ਤੇ ਲਾਭ ਦੇ ਵਿੱਚ ਭੱਬੇ ਦਾ ਉਚਾਰਨ ਦੇਖੋ ਉੱਥੇ ਟੋਟਲੀ ਡਿਫਰੈਂਟ ਹੈ ਜੇ ਤੇ ਉਹਦਾ ਉਚਾਰਨ ਭਾ ਰਹਿੰਦਾ ਭਾ ਤੇ ਭਾਰ ਤੇ ਲਾਭ ਇੱਕ ਬਰਾਬਰ ਹੈ ਉੱਥੇ ਨਹੀਂ ਸੀ ਕੋਈ ਫਰਕ ਪਰ ਜਦੋਂ ਅਸੀਂ ਭੱਬੇ ਕੰਨਾ ਰਾਰਾ ਭਾਰ ਕਹਿੰਦੇ ਹਾਂ ਤੇ ਲੱਲੇ ਕੰਨਾ ਭੱਬਾ ਲਾਭ ਕਹਿੰਦੇ ਆ ਉੱਥੇ ਸੁਰਿਆ ਹੁਣ ਜਿੱਥੇ ਭਾਰ ਆ ਅਸਲ ਚ ਪ ਆ ਰ ਨੀਵੀਂ ਸੁਰ ਤੇ ਜਦੋਂ ਅਸੀਂ ਲਾਭ ਕਹਿੰਦੇ ਹਾਂ ਲਾਭ ਉੱਥੇ ਉੱਚੀ ਸੁਰ ਆ ਲ ਆ ਬ ਲਾਭ ਸੋ ਇਹ ਜਿਹੜੀ ਆ ਸੁਰ ਦੀ ਜਿਹੜੀ ਅੰਡਰਸਟੈਂਡਿੰਗ ਪੰਜਾਬੀ ਨੂੰ ਐਜ਼ ਏ ਟੋਨਲ ਲੈਂਗੁਏਜ ਪਛਾਣਨਾ ਤੇ ਇਹਦੀ ਟੋਨ ਦੀ ਅੰਡਰਸਟੈਂਡਿੰਗ ਜਿਹੜੀ ਆ ਇਹ ਟੋਨ ਜਿਹੜੀ ਆ ਦੋ ਥਾਵਾਂ ਤੇ ਅਸਰ ਅੰਦਾਜ਼ ਹੁੰਦੀ ਆ ਮੈਨੂੰ ਇਹ ਚੰਗਾ ਲੱਗਾ ਜਗਰੂਪ ਹੋਣਾ ਨੇ ਜਦੋਂ ਗੱਲ ਕੀਤੀ ਤੇ ਮੈਨੂੰ ਥੋੜਾ ਜਿਹਾ ਪਤਾ ਲੱਗਿਆ ਕਿ ਗੱਲ ਜਿਹੜੀ ਧਿਆਨ ਨਾਲ ਸੁਣੀ ਜਾ ਰਹੀ ਆ ਔਰ ਇਹਦੇ ਵਿੱਚ ਇੰਟਰਸਟ ਜਿਹੜੇ ਪਾਰਟਿਸਪੈਂਟਸ ਲੈ ਰਹੇ ਆ ਇਸ ਕਰਕੇ ਮੈਂ ਆਪਣੀ ਗੱਲ ਮੈਨੂੰ ਐਕਸਪਲੇਨ ਕਰਨ ਦੇ ਵਿੱਚ ਹੁਣ ਥੋੜਾ ਚੰਗਾ ਲੱਗ ਰਿਹਾ ਦੂਸਰਾ ਜਗਰੂਪ ਸਿੰਘ ਜੀ ਤੇ ਬਾਕੀ ਪਾਰਟਿਸਪੈਂਟਸ ਗੱਲ ਇਹ ਆ ਕਿ ਜਿਹੜਾ ਹਾ ਆ ਹਾ ਇਹ ਵੀ ਸੁਰ ਦੇ ਵਿੱਚ ਤਬਦੀਲ ਹੁੰਦਾ ਬਹੁਤ ਜ਼ਿਆਦਾ ਇਹ ਲੈਂਦੇ ਪੰਜਾਬ ਚ ਵੀ ਹੋ ਜਾਂਦਾ ਜੇ ਜਾ ਕੇ ਇੱਧਰ ਪੂਰਬੀ ਪੰਜਾਬ ਦੇ ਵਿੱਚ ਜਿਹੜਾ ਹਾ ਆ ਇਹ ਮੈਕਸੀਮਮ ਉਚਾਰਿਆ ਜਾਂਦਾ ਮਲਵਈ ਦੇ ਵਿੱਚ ਮਾਝੀ ਦੇ ਵਿੱਚ ਬਿਲਕੁਲ ਨਹੀਂ ਮਾਝੀ ਦੇ ਵਿੱਚ ਤਾਂ ਸ਼ਬਦ ਦੀ ਸ਼ੁਰੂ ਵਾਲੀ ਸਥਿਤੀ ਸ਼ਬਦ ਦੀ ਵਿਚਕਾਰਲੀ ਸਥਿਤੀ ਤੇ ਸ਼ਬਦ ਦੀ ਜਿਹੜੀ ਅਖੀਰਲੀ ਸਥਿਤੀ ਤਿੰਨਾਂ ਚ ਹੀ ਹਾ ਦਾ ਉਚਾਰਨ ਲੋਪ ਹੁੰਦਾ ਤੇ ਇਹ ਸੁਰ ਚ ਤਬਦੀਲ ਹੋ ਜਾਂਦਾ ਜਿਵੇਂ ਜਿਹੜੇ ਤੇ ਮਾਝੇ ਵਾਲੇ ਆ ਦੁਆਬੇ ਵਾਲੇ ਆ ਉਹ ਕਹਿੰਦੇ ਆ ਸ਼ਹਿਰ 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 ਨਹੀਂ ਉਚਾਰਦੇ ਅਸੀਂ ਸਾਰੇ ਕਹਿੰਦੇ ਚਾਹ ਚਾਹ ਲਿਖਣ ਚ ਆਏਗਾ ਚੱਚੇ ਕੰਨਾ ਹਾ ਹਾ ਚਾਹ ਤੇ ਉਚਾਰਨਾ ਕੀ ਹੈ ਚਾਹ ਤੇ ਚਾਹ ਨਹੀਂ ਕਿਹਾ ਜਾਂਦਾ ਚਾਹ ਨਹੀਂ ਬੋਲਿਆ ਜਾਂਦਾ ਹੁਣ ਤੁਸੀਂ ਇੱਥੇ ਰੀਡਿੰਗ ਭਾਸ਼ਾ ਦੇ ਉਚਾਰਨ ਤੇ ਭਾਸ਼ਾ ਦੀ ਰਾਈਟਿੰਗ ਦੇ ਵਿੱਚ ਜਿਹੜਾ ਇਹ ਡਿਫਰੈਂਸ ਆਉਂਦਾ ਇਹ ਉਹਨਾਂ ਚਿਰ ਤੱਕ ਇਹਦੇ ਚ ਵਿਦਿਆਰਥੀ ਕਨਫਿਊਜ਼ ਹੋ ਸਕਦਾ ਹੈ ਜਿੰਨਾ ਚਿਰ ਤੱਕ ਉਹਨੂੰ ਭਾਸ਼ਾ ਦੀ ਫੋਨੋਲੋਜੀ ਤੇ ਭਾਸ਼ਾ ਦੇ ਜਿਹੜਾ ਰਾਈਟਿੰਗ ਸਿਸਟਮ ਆ ਉਹਦੀ ਇੱਕੋ ਵੇਲੇ ਇਕੁਅਲੀ ਅੰਡਰਸਟੈਂਡਿੰਗ ਨਾ ਹੋਏ ਉਹਨੂੰ ਪਤਾ ਹੈ ਵੀ ਹਾਂ ਹਾਂ ਲਿਖਣ ਚ ਆਉਂਦਾ ਪਰ ਇਹਦਾ ਉਚਾਰਨ ਸੁਰ ਚ ਤਬਦੀਲ ਹੁੰਦਾ ਸੁਰ ਚ ਔਰ ਦੂਸਰੀ ਵੱਡੀ ਪ੍ਰੋਬਲਮ ਇਹ ਆ ਕਿ ਸਾਡੇ ਕੋਲ ਅਜੇ ਤੱਕ ਗੁਰਮੁਖੀ ਔਰਥੋਗ੍ਰਾਫੀ ਦੇ ਵਿੱਚ ਜਿਹੜਾ ਗੁਰਮੁਖੀ ਦਾ ਰਾਈਟਿੰਗ ਸਿਸਟਮ ਆ ਉਹਦੇ ਵਿੱਚ ਸੁਰ ਨੂੰ ਅੰਕਿਤ ਕਰਨ ਦੇ ਲਈ ਕੋਈ ਸਾਈਨ ਨਹੀਂ ਹੈ ਔਰ ਜੇ ਸਾਈਨ ਐਡ ਵੀ ਕਰ ਦਿੱਤਾ ਜਾਵੇ ਉਹ ਫਿਰ ਸਾਈਨ ਦੀ ਐਕਸੈਪਟੈਂਸ ਤੇ ਉਹਦੀ ਜਿਹੜੀ ਉਹਦੀਆਂ ਅਗਲੀਆਂ ਪ੍ਰੋਬਲਮਸ ਨੇ ਇਹਦੇ ਇਹ ਇੱਕ ਵੱਡਾ ਮਸਲਾ ਆ ਕਿ ਸੁਰ ਦੇ ਨੂੰ ਅੰਕਿਤ ਕਰਨ ਦਾ ਕੋਈ ਸਾਈਨ ਹੀ ਨਹੀਂ ਹੈ ਹੁਣ ਹਾ ਦੀਆਂ ਤੁਸੀਂ ਕੁਝ ਐਗਜ਼ਾਮਪਲਸ ਦੇਖੋ ਜਿਵੇਂ ਮੈਂ ਦੱਸਿਆ ਸੀ ਸ਼ਹਿਰ ਅੱਛਾ ਫਿਰ ਹੁੰਦਾ ਕੀ ਹੈ ਇੱਕ ਪੰਜਾਬੀ ਯੂਨੀਵਰਸਿਟੀ ਨੇ ਅਪਣਾਇਆ ਗਿਆ ਸੀ ਜਿਵੇਂ ਬੋਲੋ ਤਿਵੇਂ ਲਿਖੋ ਫਿਰ ਇਸ ਦਾ ਮਤਲਬ ਤਾਂ ਭਾਸ਼ਾ ਨੂੰ ਕਿਤੇ ਨਾ ਕਿਤੇ ਬਹੁਤ ਨੁਕਸਾਨ ਹੋਊਗਾ ਜਿਵੇਂ ਬੋਲੋ ਤਿਵੇਂ ਲਿਖੋ ਚ ਤਾਂ ਆਪਾਂ ਨੋਰਮਲੀ ਚਾਹ ਕਹਿੰਦੇ ਫਿਰ ਉਹ ਹਾਹਾ ਕੱਟ ਹੀ ਦਿਆਂਗੇ ਬਹੁਤ ਜਗ੍ਹਾ ਤੇ ਇਸ ਤਰ੍ਹਾਂ ਹੋਊਗਾ ਹਾਂ ਠੀਕ ਹੈ ਇੱਕ ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਇਹ ਬੇਨਤੀ ਕਰੂੰਗਾ ਕਿ ਮੈਂ ਨਾ ਆਪਣਾ ਲੈਕਚਰ ਹੁਣ ਮੁਕਾ ਦਿੰਦਾ ਛੇਤੀ ਤੇ ਆਪਾਂ ਫਿਰ ਗੱਲ ਡਿਸਕਸ਼ਨ ਤੇ ਲੈ ਆਉਂਦੇ ਹਾਂ ਮੈਨੂੰ ਲੱਗਦਾ ਵੀ ਡਿਸਕਸ਼ਨ ਚੋਂ ਹਾਂਜੀ ਟਿੱਬਾ ਜੀ ਪਵਨ ਜੀ ਇਹ ਕਹਿੰਦਾ ਸੀ ਕਿ ਲੈਕਚਰ ਤੋਂ ਬਾਅਦ ਸਰ ਸਵਾਲ ਜਵਾਬ ਹੋਣ ਲੈਕਚਰ ਤੋਂ ਦਰਮਿਆਨ ਤੁਸੀਂ ਆਪਣੀ ਗੱਲ ਕੰਟੀਨਿਊ ਰੱਖੋ ਸਵਾਲ ਜਵਾਬ ਉਹ ਤੋਂ ਬਾਅਦ ਚ ਰੱਖੇ ਜਾਣ ਉਹੀ ਮੈਂ ਗੱਲ ਕਹਿਣ ਲੱਗਾ ਸੀ ਤੇ ਜੇ ਕੋਈ ਸਵਾਲ ਹੈ ਨਾ ਤੁਸੀਂ ਨੋਟ ਕਰ ਲਓ ਤੇ ਆਪਾਂ ਫਿਰ ਡਿਸਕਸ਼ਨ ਦੇ ਵਿੱਚ ਇਹ ਸਾਰੀਆਂ ਗੱਲਾਂ ਕਰਾਂਗੇ ਤੇ ਉਹ ਕਿਉਂਕਿ ਮੈਂ ਆਪਣੀ ਗੱਲ ਹੁਣ ਇੱਕ ਵਾਰੀ ਕੰਪਲੀਟ ਕਰ ਲਾਂ ਫਿਰ ਉਹ ਨਹੀਂ ਤੇ ਗੱਲ ਜਿਹੜੀ ਨਾ ਫਿਰ ਰੁਕ ਜਾਂਦੀ ਜਿਵੇਂ ਹੁਣ ਸ਼ਹਿਰ ਦੀ ਮੈਂ ਗੱਲ ਕਰ ਰਿਹਾ ਸੀ ਇੱਕ ਹੁੰਦਾ ਕੀ ਹੈ ਕਿ ਤੁਸੀਂ ਇਹ ਦੇਖੋ ਜਦੋਂ ਅਸੀਂ ਜਿਹੜਾ ਹਾਹਾ ਹੈ ਨਾ ਇਹ ਜਦੋਂ ਹਾਹਾ ਸੈਂਟਰ ਚ ਆਉਂਦਾ ਹੈ ਤੇ ਹਾਹੇ ਤੋਂ ਪਹਿਲੇ ਅੱਖਰ ਨੂੰ ਜਦੋਂ ਸਿਹਾਰੀ ਲੱਗੀ ਹੁੰਦੀ ਹੈ ਨਾ ਤੇ ਤੁਸੀਂ ਦੇਖੋ ਕਿ ਉੱਥੇ ਜਿਹੜੀ ਨਾ ਉਹ ਹਾਹੇ ਦਾ ਉਚਾਰਨ ਇਹ ਹੋ ਜਾਂਦਾ ਇਹ ਜਿਵੇਂ ਮੰਨ ਲਓ ਜਿਹੜੀ ਸਿਹਾਰੀ ਉਹਦਾ ਉਚਾਰਨ ਇਹ ਹੁੰਦਾ ਇਹ ਹਾਹੇ ਦੇ ਨਾਲ ਜਿਵੇਂ ਸੇਰਾ ਹਨਾ ਉਹ ਇਹ ਹੋ ਗਿਆ ਤੇ ਜਦੋਂ ਅਸੀਂ ਲਿਖਣਾ ਸ਼ਹਿਰ ਤੇ ਉਦੋਂ ਉਚਾਰਨ ਹੁੰਦਾ ਐ ਸਿਹਾਰੀ ਦਾ ਐ ਤੇ ਹਾਹਾ ਜਿਹੜਾ ਇਹ ਸੁਰ ਚ ਬਦਲਦਾ ਜਿਵੇਂ ਸ਼ਹਿਰ ਕੈਰ ਲਹਿਰ
चा जा खा ये तो सेंटर च ते एंड वाली एग्जाम्पल तुम दतियां ते मझैल जेड़े आ ये तो जो शुरू च हाहा आता इनू भी सुर च बदल देंगे दे जिमें ये कहे हवाई जहाज, हवाई जहाज नू की कहें हवाई जहाज, तो जरा हा आ जरा वो सुर च तब्दील हो जाता है। हूँ ईवन इतों तक कि एक बार इतने प्रोफेसर प्रेम सिंह लैक्चर करना आए दिल्ली यूनिवर्सिटी के बहुत व्डे ये भाषा विज्ञानी सके। अच्छा वो पंजाबी फोनोलॉजी से गल करना, असी उन्होंने एक पिंड का नाँ दसिया तो पिंड का नाँ है धूरी। धूरी यदा हूँ उच्चारण तुम सुनो जरा, क्योंकि यदि फोनोलॉजी बड़ी इंट्रस्टिंग है। पिंड का नाँ है धूरी। हूँ धूरी को कैंज लिखोगे? लोग तो बोलते हैं धूरी, वो कहते कितने जाना, वो कहते धूरी। हूँ जे दद्दे दलौंकड़ रारे बिहारी पाओ तो बन जाएगा धूरी, जे धद्दे ना लिखो तो बन जाएगा धूरी। तो धूरी किवें लिखो? एक्चुअली ये धूरी ये ना धूरी ये ना धूरी है, असल च पिंड का नाँ हैगा हदूरी। हा हा दद्दे नू दलौंकड़ रारे बिहारी, वो हा हा सुर च तब्दील हुंदा। इस करके जिवें हवाई जहाज नहीं लिखा जा सकता, वाई जहाज नहीं तुसीं लिख सकते, वव्वे कन्ना ईड़ी बिहारी पाओगे वो वाई बन जाएगा, क्योंकि सुर सुर नू अंकित करन दा कोई साइन नहीं गा, वो हवाई जहाज। इसे तरह हदूरी जेड़ा उन्हों जो पिंड वाले बोलते हैं आम पिंड वाले लोग, वो हा का उच्चारण सुर च तब्दील करके उन्होंने बना देंगे हदूरी नू धूरी। सो एक एग्जाम्पल एक सुर की होर दे के, जिवें साडे कोल तीन शब्द मैं बराबर ते रखूंगा। एक शब्द हैगा चा, चचे कन्ना चा, जिवें बंदा बड़ा चा चढ़िया कहिंदे बड़ा चा है उन्होंने विआह दा, उन्होंने विआह दा बड़ा चा। एक हैगा है चा, चा पीण वाली चा। एक हुंदा चा जिवें बच्चे नूं चा कर दियां औरतां बीबियां। हुण ये तिना शब्दों के विच दो धुनियां ने, दो धुनियां ने चा जमा आ। ये अर्थां दा जिहड़ा फर्क पैंदा वो केवल सुर नाल पैंदा। चचे कन्ना चा ये पदरी सुर आ, चचे कन्ना चा ते सुर उच्ची हो जाए तो बन जाता चा। तो जो चा है वो उच्ची सुर आ ते चा जमा आ ही है, पर जो चा आ वो चा जमा आ ते सुर नीवी है। सो जिहड़ी पंजाबी दे प्रसंग दे विच, चाहे वह नेटिव स्पीकर होवे चाहे वह फॉरनर स्पीकर होवे, उन्हों जिन्ना चिर तक पंजाबी दी इस टोनल करैक्टर की समझ नहीं है, उन्ना चिर तक उदी पंजाबी दी स्पीकिंग ते पंजाबी दी जिहड़ी राइटिंग ते रीडिंग है उहदे विच उहदे लई इक प्रॉब्लम, उहदे लई इक समस्या जिहड़ी आ वो बनी रहूगी। इसे तरह जिहड़ी पंजाबी दे विच वाक सुर आ उहदी अंडरस्टैंडिंग जिहड़ी आ सेंटेंस दे लैवल दे उत्ते स्पीकिंग दे लई बहुत जरूरी आ, क्योंकि तुसी देखो वाक कोई हुंदा पर क्योंकि उहदे च जिहड़ी साडे कोल टोन है पंजाबी दे विच वो टोन जिहड़ी आ उहदे अर्थ बदल दे। जिवें असीं कहिंदे वी ओह चला गया ते सानू जरूरी नहीं प्रश्न सूचक शब्द लाउण दी, असीं अपने टोन दे नाल ही इंटोनेशन दे नाल ही बना दिंदे आ वो चला गया, यानी कि सवाल भी पुछना होवे ते सानू की लाउण दी लोड़ नहीं गी की ओह चला गया, ओह हैगा ओह चला गया तां उहदे लई साडे कोल चलो साइन ऑफ इंटरोगेशन आ जिहनूं अंकित कीता जा सकता है जिहड़ा टोन दे नाल ही हुंदा, पर उहदे लई साडे कोल साइन ऑफ इंटरोगेशन आ, साडे कोल साइन ऑफ एक्सक्लेमेशन आ, क्योंकि जिहड़े असीं इंग्लिश ऑर्थोग्राफी तों वो साइनज लै लिए। इस करके इंटोनेशन वाला मसला जिहड़ा इत्थे हल हो जांदा, पर भाषा दे उच्चारण दे विच इंटोनेशन दी वाक सुर दी आइडेंटिफिकेशन जिहड़ी आ वो जेकर होवे तां वो जिहड़ी आ एक लैंग्वेज दी एक बेसिक लिंग्विस्टिक स्किल वजों उहदी जिहड़ी परफेक्शन आ भाषा दी जां उहदी कह लो समझ आ उहदे विच इह सहायक हुंदी है। उस तों जिहड़ा अगला रीडिंग ते राइटिंग वाला आस्पैक्ट आ, वो जिहड़ा रीडिंग आ वो फोनैटिक कम ग्राफिक आ आस्पैक्ट आ, उहदा संबंध इक्को वेले फोनोलॉजी नाल भी आ, क्योंकि फोनोलॉजी नाल किवें उहदी गल मैं लगभग कर चुका, क्योंकि लिखण दे विच भावें चाह लिखिया होवे पर उच्चारण दे विच चाह आ, इस करके उहदी फोनोलॉजी जिहड़ी आ खास तौर ते जदों असीं गुरु ग्रंथ साहिब दा पाठ करना वो बड़ा बड़ा ही टोनल आ, इस करके उहदी मेरे ख्याल दे विच मैं चलो ये थोड़ा जिहा विशे तों पासे भी जांदी गल, अजे तक साडे कोल
ਗੁਰਬਾਣੀ ਦੇ ਸ਼ੁੱਧ ਉਚਾਰਨ ਦੀ ਟ੍ਰੇਨਿੰਗ ਦਾ ਕੋਈ ਸਕੂਲ ਨਹੀਂ ਹੈ ਤੇ ਬਾਣੀ ਦਾ ਬਹੁਤ ਉਚਾਰਨ ਅਸ਼ੁੱਧ ਹੁੰਦਾ। ਸਾਡੇ ਕੋਲ ਜਿਹੜੇ ਟ੍ਰੇਨਿੰਗ ਦੇ ਸਕੂਲ ਆ ਉਹ ਬੜੇ ਟ੍ਰੈਡੀਸ਼ਨਲ ਆ, ਜਿਵੇਂ ਦਮਦਮੀ ਟਕਸਾਲ ਆ ਮੇਤੇ, ਹਾਂਜੀ ਉੱਥੇ ਗੁਰਬਾਣੀ ਦੇ ਉਚਾਰਨ ਦੀ ਟ੍ਰੇਨਿੰਗ ਦਿੱਤੀ ਜਾਂਦੀ ਹੈ, ਪਰ ਉਹ ਇੱਕ ਟ੍ਰੈਡੀਸ਼ਨਲ ਸਕੂਲ ਆ, ਉਹਨਾਂ ਕੋਲ ਆਧੁਨਿਕ ਭਾਸ਼ਾ ਵਿਗਿਆਨ ਦੀ ਨੌਲੇਜ ਨਹੀਂ। ਤੇ ਜਿਨ੍ਹਾਂ ਕੋਲ ਆਧੁਨਿਕ ਭਾਸ਼ਾ ਵਿਗਿਆਨ ਦਾ ਗਿਆਨ ਹੈ ਉਹਨਾਂ ਨੂੰ ਗੁਰਬਾਣੀ ਦਾ ਗਿਆਨ ਨਹੀਂ। ਇਸ ਕਰਕੇ ਗੁਰਬਾਣੀ ਦੀ ਜਿਹੜੀ, ਹੁਣ ਮੈਂ ਜਿਵੇਂ ਤੁਹਾਨੂੰ ਕਿਹਾ ਸੀ ਵੀ ਸਾਰੇ ਹੋਸੀ ਭੀ ਸੱਚ ਹੀ ਪੜ੍ਹਦੇ ਆ, ਕੋਈ ਜਗਰੂਪ ਸਿੰਘ ਵਰਗਾ ਸਿਆਣਾ ਮਨੁੱਖ ਜਿਹੜਾ ਉਹ ਉਹਨੂੰ ਪਤਾ ਹੋ ਸਕਦਾ ਕਿ ਜਿਹੜੀ ਜਿਹੜੀ ਹੋਸੀ ਆ ਇਹ ਲਹਿੰਦੀ ਦੀ ਕਿਰਿਆ ਹੈ, ਇਹ ਲਹਿੰਦੀ ਦੀ ਕਿਰਿਆ, ਤੇ ਉੱਥੇ ਨਾਦੀ ਮਹਾਂਪੁਰਾਣ ਧੁਨੀਆਂ ਹੈਗੀਆਂ ਸੀ। ਇਸ ਕਰਕੇ ਗੁਰੂ ਨਾਨਕ ਸਾਹਿਬ ਨੇ ਹੋਸੀ ਭੀ ਸੱਚ ਲਿਖਿਆ, ਤੇ ਉਹ ਉਹਦਾ ਠੀਕ ਉਚਾਰਨ ਭੀ ਆ, ਪਰ ਉਹਨੂੰ ਅਸੀਂ ਸਾਰੇ ਮਾਝੇ ਵਾਲੇ ਤੇ ਤਰਨ ਤਾਰਨ ਦੀ ਬੋਲੀ ਜਿਵੇਂ ਹੋਸੀ ਭੀ ਸੱਚ ਪੜਿਆ ਜਾਂਦਾ। ਫਿਰ ਜਿਹੜੀ ਰੀਡਿੰਗ ਤੇ ਫਿਰ ਅੱਗੇ ਰਾਈਟਿੰਗ ਬਾਰੇ ਥੋੜੀ ਜਿਹੀ ਗੱਲ ਮੈਂ ਗੁਰਮੁਖੀ ਔਰਥੋਗ੍ਰਾਫੀ ਬਾਰੇ ਕਰਕੇ ਆਪਣੀ ਗੱਲ ਜਿਹੜੀ ਸਮੇਟ ਦਿੰਦਾ। ਮੇਰਾ ਖਿਆਲ ਲਗਭਗ ਇੱਕ ਘੰਟਾ ਜਿਹੜਾ ਉਹ ਮੈਨੂੰ ਗੱਲ ਕਰਦਿਆਂ ਹੋ ਗਿਆ। ਜਿਹੜੀ ਗੁਰਮੁਖੀ ਔਰਥੋਗ੍ਰਾਫੀ ਆ ਇਹਦੇ ਵਿੱਚ ਇਹ ਬੜੀ ਉਂਝ ਆਪਣੇ ਆਪ ਚ ਪਰਫੈਕਟ ਔਰਥੋਗ੍ਰਾਫੀ ਆ ਕੋਈ ਇਹਦੇ ਚ, ਪਰ ਫਿਰ ਵੀ ਕਿਤੇ ਨਾ ਕਿਤੇ ਇਹਦੇ ਸ਼ਬਦ ਜੋੜਾਂ ਦੀਆਂ ਕੁਝ ਸਮੱਸਿਆਵਾਂ, ਜਿਹਦੇ ਵੱਲ ਦਪਿੰਦਰ ਸਿੰਘ ਬਰਾੜ ਹੋਣਾ ਨੇ ਇਸ਼ਾਰਾ ਕੀਤਾ ਕਿ ਜਿਵੇਂ ਬੋਲੋ ਤਿਵੇਂ ਲਿਖੋ ਵਾਲਾ ਜਿਹੜਾ ਮਸਲਾ ਆ। ਪਰ ਗੱਲ ਇਹ ਆ ਵੀ ਕਿਹੜੇ ਉਚਾਰਨ ਨੂੰ ਤੁਸੀਂ ਆਈਡੀਅਲ ਮੰਨੋਗੇ? ਕੀ ਮਾਝੇ ਵਾਲਿਆਂ ਦੇ ਉਚਾਰਨ ਨੂੰ ਆਈਡੀਅਲ ਮੰਨ ਲਓਗੇ? ਕੀ ਮਾਲਵੇ ਵਾਲਿਆਂ ਦੇ ਉਚਾਰਨ ਨੂੰ ਆਈਡੀਅਲ ਮੰਨਣਾ? ਕੀ ਲੈਂਦੇ ਪੰਜਾਬ ਦੇ ਉਚਾਰਨ ਨੂੰ ਆਈਡੀਅਲ ਮੰਨਣਾ? ਇਹ ਜਿਵੇਂ ਬੋਲੋ ਤਿਵੇਂ ਲਿਖੋ ਵਾਲਾ ਮਸਲਾ ਤੇ ਇਹ ਹੈ ਵੀ ਕਿਹੜਾ ਬੋਲਣਾ ਆਈਡੀਅਲ ਆ ਤੇ ਕਿਹਨੂੰ ਫੋਲੋ ਕਰਨਾ। ਹੁਣ ਦੇਖੋ ਜੀ ਅੰਮ੍ਰਿਤਸਰ ਦੇ ਵਿੱਚ ਅੰਮ੍ਰਿਤਸਰ ਨਹੀਂ ਕੋਈ ਕਹਿੰਦਾ, ਅੰਮ੍ਰਿਤਸਰ ਕਹਿੰਦੇ ਆ, ਤਾਂ ਕੀ ਅੰਮ੍ਰਿਤਸਰ ਨੂੰ ਫਿਰ ਅੰਮ੍ਰਿਤਸਰ ਲਿਖ ਦਿੱਤਾ ਜਾਏ? ਇਸ ਕਰਕੇ ਇੱਥੇ ਜਿਹੜਾ ਸ਼ੇਹਰਟਾ ਸਾਹਿਬ ਇੱਕ ਗੁਰਦੁਆਰਾ, ਸ਼ੇਹਰਟਾ ਜਿੱਥੇ ਸ਼ੇਹਰਟ ਗੁਰੂ ਅਰਜਨ ਸਾਹਿਬ ਨੇ ਲਵਾਏ, ਉਸ ਗੁਰਦੁਆਰੇ ਦਾ ਨਾਂ ਹੈ ਸ਼ੇਹਰਟਾ। ਪਰ ਉਹ ਕਿਉਂਕਿ ਉਚਾਰਨ ਦੇ ਵਿੱਚ ਪ੍ਰੋਬਲਮ ਆ ਤੇ ਭਾਸ਼ਾ ਦਾ ਉਚਾਰਨ ਔਖ ਤੋਂ ਸੌਖ ਵੱਲ ਜਾਂਦਾ, ਤੇ ਉਹਨੂੰ ਹੁਣ ਛਿਆਟਾ ਕਹਿੰਦੇ ਲੋਕ, ਛਿਆਟਾ ਸਾਹਿਬ, ਤੇ ਕੀ ਲਿਖਣ ਦੇ ਵਿੱਚ ਛਿਆਟਾ ਸਾਹਿਬ ਨਹੀਂ ਕੀਤਾ ਜਾਵੇ? ਇਸ ਕਰਕੇ ਜਿਵੇਂ ਬੋਲੋ ਤਿਵੇਂ ਲਿਖੋ ਵਾਲਾ ਜਿਹੜਾ ਮਸਲਾ ਹੈ, ਇਹ ਮਸਲਾ ਵੀ ਇੰਨਾ ਸਿੱਧਾ ਨਹੀਂ ਹੈ ਕਿ ਅਸੀਂ ਕਹਿ ਤਾ ਵੀ ਜਿਵੇਂ ਬੋਲੋ ਤਿਵੇਂ ਲਿਖੋ। ਉਹਦੇ ਵਿੱਚ ਜਦੋਂ ਉਹਨਾਂ ਨੇ ਪੰਜਾਬੀ ਸ਼ਬਦ ਜੋੜ ਕੋਸ਼ ਤਿਆਰ ਕੀਤਾ ਸੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਨੇ, ਉਹਦੇ ਵਿੱਚ ਉਹਨਾਂ ਨੇ ਦੋ ਤਿੰਨ ਸਿਧਾਂਤ ਜਿਹੜੇ ਫੋਲੋ ਕੀਤੇ ਸੀ। ਉਹਦੇ ਵਿੱਚ ਇਹ ਪਰੰਪਰਾ ਦਾ ਜਿਹੜਾ ਸਿਧਾਂਤ ਸੀ ਕਿ ਪਰੰਪਰਾ 'ਚ ਕਿਵੇਂ ਉਚਾਰਨ ਕੀਤਾ ਜਾਂਦਾ, ਇਸ ਤੋਂ ਬਿਨਾਂ ਉਹਦੇ ਉਚਾਰਨ ਦੀ ਸ਼ੁੱਧਤਾ, ਉਹਦੀ ਗਰਾਮਰ, ਉਹਨਾਂ ਨੇ ਕਈ ਪੱਖਾਂ ਨੂੰ ਨਾਲ ਧਿਆਨ ਦੇ ਵਿੱਚ ਰੱਖਿਆ ਸੀ। ਬਾਕੀ ਜਿਹੜੇ ਪੰਜਾਬੀ ਸ਼ਬਦ ਜੋੜਾਂ ਦੇ ਮਸਲੇ ਆ ਉਹਦੇ ਵਿੱਚ ਖਾਸ ਤੌਰ ਤੇ ਜਿਹੜੀ ਸਿਹਾਰੀ ਆ, ਪੰਜਾਬੀ ਦੀਆਂ ਮਾਤਰਾਵਾਂ ਦੀ ਥੋੜੀ ਜਿਹੀ ਗੱਲ ਕਰ ਲਈ ਜਾਵੇ, ਸਿਹਾਰੀ ਜਿਹੜੀ ਆ ਉਹ ਸਾਡੇ ਬੱਚੇ ਤਾਂ ਆਰਾਮ ਨਾਲ ਸਿੱਖ ਲੈਂਦੇ ਆ, ਉਹਨਾਂ ਨੂੰ ਕੋਈ ਦਿੱਕਤ ਨਹੀਂ ਆਉਂਦੀ। ਪਰ ਤੁਸੀਂ ਦੇਖੋ ਸਿਹਾਰੀ ਪੰਜਾਬੀ ਦੇ ਵਿੱਚ ਗੁਰਮੁਖੀ ਔਰਥੋਗ੍ਰਾਫੀ ਦੇ ਵਿੱਚ ਇਹ ਲੱਗਦੀ ਪਹਿਲਾਂ ਆ ਤੇ ਇਹਦਾ ਉਚਾਰਨ ਬਾਅਦ ਚ ਹੁੰਦਾ, ਇਹ ਲੱਗਦੀ ਪਹਿਲਾਂ ਆ ਇਹਦਾ ਉਚਾਰਨ ਬਾਅਦ ਦੇ ਵਿੱਚ ਹੁੰਦਾ। ਜਿਵੇਂ ਸ਼ਬਦ ਆ ਜਿੱਤ, ਜੱਜੇ ਸਿਹਾਰੀ ਤੱਤਾ ਜਿੱਤ, ਜੇ ਤੇ ਇਹਦਾ ਉਚਾਰਨ ਪਹਿਲਾਂ ਹੋਵੇ ਫਿਰ ਸ਼ਬਦ ਬਣਦਾ, ਫਿਰ ਉਚਾਰ ਫਿਰ ਬਣਦਾ ਇੱਜ਼ਤ, ਈ ਪਹਿਲਾਂ ਜ ਤਾ, ਇਹ ਫਿਰ ਲੱਗੀ ਪਹਿਲਾਂ ਹੈ, ਇਹਦਾ ਉਚਾਰਨ ਜਾ ਤੋਂ ਬਾਅਦ ਚ, ਜ ਈ ਤਾ ਜਿੱਤ। ਇਸ ਕਰਕੇ ਇਹ ਇੱਕ ਥੋੜਾ ਜਿਹਾ, ਭਾਵੇਂ ਕਿ ਪੰਜਾਬੀ ਵਾਲੇ ਬੱਚੇ ਇਹਦੇ ਚ ਕਨਫਿਊਜ਼ ਨਹੀਂ ਹੁੰਦੇ, ਪਰ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਵੀ ਇਸ ਤਰ੍ਹਾਂ ਹੈ, ਲਿਖੀ ਪਹਿਲਾਂ ਪਰ ਇਹਦਾ ਉਚਾਰਨ ਬਾਅਦ ਚ। ਤੇ ਜਿਹੜਾ ਵਿਦੇਸ਼ੀ ਵਿਦਿਆਰਥੀ ਆ ਜਿਹਦੇ ਲਈ ਪੰਜਾਬੀ ਦੂਜੀ ਭਾਸ਼ਾ ਆ, ਉਹਦੇ ਲਈ ਤਾਂ ਸੀਰੀਅਸਲੀ ਮਸਲਾ ਆ, ਉਹ ਕਹੂਗਾ ਵੀ ਉਹ ਤੇ ਜਾ ਤੋਂ ਬਾਅਦ ਲਾਊਗਾ ਵੈਸੇ ਵੀ ਜਿੱਤ ਦੇ ਵਿੱਚ ਜਾ ਈ ਤਾ ਆ। ਦੂਸਰੀ ਗੱਲ, ਜਿਹੜੀਆਂ ਲਿਪੀਆਂ ਹੁੰਦੀਆਂ ਨੇ ਇਹ ਤਿੰਨ ਤਰ੍ਹਾਂ ਦੀਆਂ ਹੁੰਦੀਆਂ, ਇੱਕ ਹੁੰਦੀ ਭਾਵੰਸ਼ੀ ਲਿਪੀ, ਇੱਕ ਹੁੰਦੀ ਉਚਾਰਖੰਡੀ ਲਿਪੀ, ਇੱਕ ਹੁੰਦੀ ਹੈ ਧੁਨਿਆਤਮਕ ਲਿਪੀ, ਮੋਰਫੋਲੋਜੀਕਲ ਤੇ ਫੋਨੀਮਿਕ ਤੇ ਸਿਲੇਬਿਕ। ਜਿਹੜੀ ਤੇ ਉਹ ਹੁੰਦੀ ਹੈ ਭਾਵੰਸ਼ੀ ਲਿਪੀ, ਉਹਦੇ ਵਿੱਚ ਇੱਕ ਭਾਵੰਸ਼ ਲਈ ਇੱਕ ਸਾਈਨ ਹੁੰਦਾ, ਇਹਦੀ ਐਗਜ਼ਾਮਪਲ ਚਾਈਨੀਜ਼। ਜਿਹੜੀ ਉਚਾਰਖੰਡੀ ਲਿਪੀ ਹੁੰਦੀ ਆ ਉਹਦੇ ਵਿੱਚ ਕੀ ਹੁੰਦਾ ਕਿ ਇੱਕ
चिन्ह एक तो वधेरे धुनिया लई, एक चिन्ह एक तो वधेरे धुनिया लई हुंदा। जिहड़ी फोनीमिक हुंदी आ तुनियात्मक लिपि हुंदी उहदे विच एक धुनि एक अखर, एक धुनि एक साइन। हुण पंजाबी जिहड़ी आ इह इहदे विच उचार खंडी करैक्टर भी हैगा ते इह फोनीमिक भी आ, इहदे विच दोनों करैक्टर ने। जिवें बस मैं दो गल्लां करके गल अपनी समेट देनी है क्योंकि ये फिर लैक्चर जेड़ा ना ये फिर बाकी गल्लां डिस्कशन च हो जाने जी। देखो जिवें मेरा नाम है मनजिंदर सिंह, मनजिंदर जदों मैं इंग्लिश च लिखदा तां मैं लिखदा MAN, ठीक। बस मनजिंदर दा मन ते ध्यान रख लो, मन मैं लिखूंगा MAN। तो जो मैं इन गुरमुखी च लिखदा फिर मैं लिखदा मम्मा नन्ना। वो हुण जिहड़ा अंग्रेजी च विचला ए सी वह किधर गया, वह किधर गया? असल दे विच जिहड़ा इत्थे मम्मा लिखिया है वह मम्मे दे नाल विच ही आ शामिल आ, यह उचार खंडी करैक्टर है गुरमुखी का, ठीक है जी। उत्थे है MAN क्योंकि वह फोनीमिक है, इस करके जिहड़ा विच एक शॉर्ट वॉवल आ रहा, वह शॉर्ट वॉवल भी उन्होंने जिन्होंने कहते एक ह्रस्व स्वर वह भी अंकित किया ए नाल, पर पंजाबी च इंज नहीं किया जाता, गुरमुखी च इंज नहीं किया जाता, वह सीधा ही मन लिख दिता मनजिंदर, ठीक। इस करके यह गल जिहड़ी आ यह बड़ी ध्यान च रखनी जरूरी है कि पंजाबी का जिहड़ी गुरमुखी ऑर्थोग्राफी इको वेले जिहड़ी आ वह सिलेबिक भी आ, इको वेले फोनीमिक भी आ, किस किहड़े वेले एक अखर एक तो वधेरे धुनिया नूं अंकित करदा, किहड़े वेले केवल एक धुनी। जिवें शब्द है चल, चल दे विच चा आ ते ला आ, ठीक है जी। ते पर जदों जिहड़ा ला आ ला दे नाल आ नहीं गा, जिहड़ा इहदे विच ला आ उह बिल्कुल कह लो फोनीमिक आ ला, क्योंकि उह कल्ले ला नूं अंकित करदा ला, पर जिहड़ा चा आ उह ते चा ते आ नूं अंकित कर रहा। इस तों अगली गल एक गल मैं जिहड़ी होर करनी सी उह मैनूं हाँ एक जिहड़ी आधुनिक पंजाबी है ना इहदे च होया कि जिहड़ी साडी मध्यकाल दी पंजाबी है ना उहदे च शॉर्ट वॉवल एंडिंग वर्ड्स हैगे सी, शॉर्ट वॉवल एंडिंग वर्ड्स सीगे। जिवें गुरु ग्रंथ साहिब जी तुसीं पढ़ो ना नन्ने कन्ना मम्मे नूं औंकड़ लगी आ, उहदा उचारण है नाम उह लगा एंड च, ये अपभ्रंशां दा करैक्टर सी, अपभ्रंश बोलियां दा। इसे करके जिहड़ियां अपभ्रंशां ने इहनां नूं उह अंतक भाषावां वी कहा जांदा सी। फिर उत्थे लगा है नन्ना कन्ना मम्मे नूं सिहारी नाम, नाम नूं ही लगी आ, ते इह कारकी पिछेत्र सीगे गुरबाणी दे। पर जिहड़ी आधुनिक पंजाबी आ इहदे विच शॉर्ट वोवल एंडिंग वर्ड्स नहीं हन। तुसीं आधुनिक पंजाबी दा एक भी शब्द देखो उहदे विच जिहड़ा है ह्रस्व स्वर अंतक शब्द पर बहुत थाई अजे भी पंजाबी दे विच शॉर्ट वॉवल्स लिखे जाते हैं एंड च, जिवें शब्द हैगा घ्यो, घ्यो घगे नूं सिहारी ऊड़े औंकड़ असीं लिखते हैं, प्यो लिखना पप्पे नूं सिहारी ऊड़े औंकड़। पर वो हुंदा की आ लिखण च शॉर्ट वॉवल आउंदा, उचारण दे विच दीर्घ स्वर आउंदा, उचारण दे विच लोंग वॉवल ही आउंदा। उचारना की आ प्यो, प्यो प्यो ते नहीं उचारदा कोई, घ्यो जदों घ्यो लैणा हुंदा ही ये ते नहीं कहिंदे वी घ्यो, क्योंकि ऊड़े औंकड़ ते उह। जे तुसीं मुहारनी आ प्रति अवेयर हो, मैनूं पता तुसीं सारे पंजाबी दे अध्यापक हो ते तुसीं मुहारनी तुहानूं सारिआं नूं बड़ी क्लीयर आ, ते ऊड़े औंकड़ दा उचारण हैगा उह, ते ऊड़े दलौंकड़ दा उचारण आ ऊ, ते ऊड़ा खुला दा उचारण आ ओ। उचारदे आ असीं घ्यो ऊड़ा खुला, ते लिखण दे विच की आउंदा घ्यो अगे नूं सिहारे। सो इस तरह दीआं कुझ इह शब्द जोड़ां दीआं समस्यावां ने जिन्हां बारे अक्सर डिस्कशनस डिबेट्स चलदियां, ते इह जिहड़ियां ने इन्हां बारे जिहड़ी मैं थोड़ी जी गल करनी सी कि जदों इन्हां दे असीं जदों असीं लैंगुएज टीचिंग करनी आ जां लैंगुएज लर्न करनी आ, साडा काम इन्हां प्रॉब्लम्स नूं इन्हां जटिलतावां दे कोई हल देना नहीं है, पर साडा काम इन्हां जटिलतावां नूं अंडरसटैंड करना। सो इस करके
मैं समझदा हाँ कि मैं कोशिश की अपने अज के लैक्चर नूं विहारक बनाउण दी, खास तौर पर पंजाबी दी जिहड़ी टीचिंग आ ते पंजाबी दी लर्निंग आ उहदे संदर्भ दे विच। सो इस करके जिहड़ियां लिसनिंग स्पीकिंग रीडिंग ते राइटिंग आ पंजाबी दी ते उहदे नाल पंजाबी दे विद्यार्थियों लई ते जिहड़ा कोई गैर पंजाबी विद्यार्थी आ उहदे लई उहदे प्रसंग दे विच मैं इन्नियां कु गल्लां तुहाडे नाल करनियां सी। जे हुण कोई डिस्कशन होवे तां उहदे बारे आपां गल कर सकदे आं। तुहाडा सारिआं दा बहुत धन्नवाद, तुसीं बहुत ध्यान नाल सुणिआ, मैनूं बहुत चंगा लग्गा।